सिख चैनल वालों ये नवा प्रोग्राम लैके हाजिर हुए हैं जिहड़ा जिसका सुरलेख रखा गया है पलो पलो री कीर्तनिया। इस प्रोग्राम का मकसद यह होगा कि जिहड़े साडे कीर्तनी रागी जथे जिन्होंने बड़िया कालना काल के कीर्तन की विद्या प्राप्त की थां थां जाके गुरु का संदेश कीर्तन राही दे रहे ने उन्हां बारे लोगों नूं उन्हां दी जीवनी बारे उन्होंने की कालना कालियां किन्हां कठिनाइयों के विचों लंघ के इस पड़ाव ते पहुंचे ने लोगों नूं बहुत घट पता है। सिख चैनल वालों ये उपराला है कि उन्हां महान पुरशां दा जिन्हां ने कीर्तन आप सिखिया अगां सिखा रहे ने अते संगतां विच गुरबाणी कीर्तन राही सतगुरु दा उपदेश पहुंचा रहे ने उन्हां दी जीवनी तुहाडे तक पहुंचाई जावे। ये अपना सब तो पहला एपीसोड है इस पलो पलो कीर्तनिया दा प्रोग्राम। अज शुरू करने वास्ते जा रहे हैं। बड़ी खुशी की गल है कि इस तों वड्डी शुरुआत होर की हो सकती सी कि जदों अपने कोल धन धन गुरु रामदास साहब सोढ़ी सुल्तान सचखंड श्री दरबार साहब दे कीर्तनी अपने कोल हो अते इस प्रोग्राम की शुरुआत उन्हां कीर्तनियां जिथे तो कर रहे हैं जिहड़े रोजाना उस सचखंड श्री दरबार साहब विखे कीर्तन की हाजिरी भरते ने अते अज इंग्लैंड की धरती से वो इहो गुरु का संदेश लैके पहुंचे ने। मेरा भाव आपां अज गलबात करन जा रहे हैं भाई साहब जी भाई इंद्रजीत सिंह जी खालसा जिहड़े कि हजूरी रागी सचखंड श्री दरबार साहब वाले ने। भाई साहब जी सब तो पहला फतेह बुलाने वाहिगुरु जी का खालसा वाहिगुरु जी की फतेह। भाई साहब जी बड़ी खुशी है कि तुसी अज आपां जिहड़ा कि नवा प्रोग्राम करन जा शुरू करन जा रहे हैं पलो पलो रे कीर्तनियां उहदे पहले एपीसोड दे विच तुहाडे नाल मुलाकात होई है अते तुसी शुरुआत कर रहे हो इस प्रोग्राम की। यह प्रोग्राम सिख चैनल वालों किन्ना चिर चले ये सतगुरु जानता है पर एक उपराला है कि रागी जन कीर्तनिए कथाकार जिहड़े भी धार्मिक फील्ड दे विच विचर रहे ने उन्हां दी जीवनी उन्हां दी डॉक्यूमेंट्री उन्हां दीआं की उन्हां मुश्किलां दा कीतिआं की सेवा कर रहे ने उन्हां बारे आपां हर हफ्ते इहो जिहा प्रोग्राम पेश करिए तां कि संगतां नूं पता लगे कि जिहड़े कीर्तनिए गुरु घर दे विच कीर्तन करदे ने इहनां की कालना कालियां ने। सो धन्नवाद है तुहाडा। भाई साहब जी शुरू करदे हां आपां कि पहला भाई साहब जी तुसी थोड़ा जिहा अपनी बैकग्राउंड बारे दसो अपने जीवन बारे अपने परिवार बारे कि तुसी कित्थे कित्थों चले सी किन्ने भरा ने तुहाडे की परिवार रहे ने। वाहिगुरु जी का खालसा वाहिगुरु जी की फतेह। धन धन गरीब नवाज सतगुरु गुरु रामदास सोढ़ी सुल्तान जिन्हां दी अपनी जीवनी भी जदों असी शब्द पढ़दे हां ते जो हमरी विद होती मेरे सतगुरा सा विद तुम हर जानो हां पे हम रुलते फिरते कोई बात ना पूछता गुर सतगुर संग कीरे हम थापे। बहुत मन नूं इक बहुत ज़्यादा तीरज आउंदा कि जगत दा गुरु होवे सारे संसार दा रचनहार होवे ते उन्हां दा जीवन भी इन्नियां कठिनाइयां चों लंघे ते फिर गुरु का कीर्तनिया जदों गुरु दर ते कीर्तन करदा है फिर अहो भाव मन विचों एक सतगुरु अगे बेनती निकलदी दाता तैनू गुरु अमरदास महाराज ने सवारिया सिरजिया धन धन रामदास गुरजन सिरिया तिन्हें सवारिया। आप जी ने इस बात नू संपूर्ण तौर ते मोर ला दिती गुरबाणी दे अंदर जिसे ने सिरजिया है उसे ने ही सवारिया। इह नहीं वी सिरजन वाला होर है सवारन वाला होर सी
ਤੇ ਆਪ ਜੀ ਨੇ ਫਿਰ ਕੋਈ ਛਪਾ ਨਾ ਰੱਖਿਆ ਜੀਵਨ ਦੇ ਅੰਦਰ, ਕਿਹੋ ਜਿਹੀ ਹਾਲਤ ਆਪ ਜੀ ਦੇ ਜੀਵਨ ਚੋਂ ਨਿਕਲੀ, ਕਿਸ ਕਠਿਨਾਈਆਂ ਚੋਂ ਆਪ ਜੀ ਦਾ ਜੀਵਨ ਨਿਕਲਿਆ, ਸਿੱਖ ਇਤਿਹਾਸ ਸਾਰਾ ਵਰਣਨ ਕਰਦਾ। ਸਤਿਗੁਰੂ ਜੀ ਦੀ ਸੰਪੂਰਨ ਬਾਣੀ ਪੜ੍ਹੀਏ ਤੇ ਪੂਰੀ ਬੈਰਾਗਮਈਏ, ਤੇ ਫਿਰ ਉੱਥੇ ਕੀਰਤਨ ਕਰਦੇ ਹਾਂ, ਕਈ ਵਾਰੀ ਮਨ ਟਿਕਦਾ ਹੈ ਤੇ ਪਿਛਾਂ ਚਲੇ ਜਾਈਦਾ ਆਪਣੇ ਬਚਪਨ ਵੱਲ, ਤੇ ਉਦੋਂ ਫਿਰ ਪਿੰਡਾਂ ਦੀਆਂ ਗਲੀਆਂ ਦੇ ਵਿੱਚ ਅਸੀਂ ਵੀ ਇੱਕ ਕੱਖਾਂ ਤਰ੍ਹਾਂ ਰੁਲਦੇ ਹੋਏ ਆਮ ਜੀਵ, ਜਿਨ੍ਹਾਂ ਨੂੰ ਕੋਈ ਨਹੀਂ ਸੀ ਜਾਣ ਸਕਦਾ। ਸਤਿਗੁਰਾਂ ਨੇ ਬਖਸ਼ਿਸ਼ ਤਾਂ ਕਰ ਦਿੱਤੀ, ਕੰਠ ਹੈ ਸੀ, ਗਲਾ ਸਤਿਗੁਰ ਨੇ ਬੜਾ ਸੁਰੀਲਾ ਬਖਸ਼ਿਆ। ਬਚਪਨ ਤੋਂ ਹੀ ਗਾਉਣ ਦੀ ਆਦਤ ਸੀ, ਕਿਉਂਕਿ ਪਿਤਾ ਜੀ ਗਿਆਨੀ ਤਰਲੋਕ ਸਿੰਘ ਇਹ ਸਨ ਸਾਡੇ ਪਿਤਾ ਜੀ, ਇਹ ਨਨਕਾਣਾ ਸਾਹਿਬ ਦੇ ਰਾਗੀ ਸਨ। ਤੁਹਾਡੇ ਪਿਤਾ ਜੀ ਨਨਕਾਣਾ ਸਾਹਿਬ ਕੀਰਤਨ ਕਰਦੇ ਰਹੇ ਨੇ, ਕੀਰਤਨ ਕਰਦੇ ਰਹੇ ਜੀ ਨਨਕਾਣਾ ਸਾਹਿਬ। ਫਿਰ ਦੇਸ਼ ਵੰਡ ਤੋਂ ਬਾਅਦ ਫਿਰ ਇੱਧਰ ਆ ਗਏ ਸਨ। ਅੱਛਾ, ਉੱਥੇ ਕਿੰਨਾ ਕੁ ਚਿਰ ਭਾਈ ਸਾਹਿਬ ਜੀ ਨੇ ਤੁਹਾਡੇ ਪਿਤਾ ਜੀ ਨੇ ਕੀਰਤਨ ਕੀਤਾ? ਤਕਰੀਬਨ ਉੱਥੇ ਹੀ, ਕਿਉਂਕਿ ਸਾਡਾ ਜਨਮ ਜਿਹੜਾ ਨਾ ਇੱਥੇ ਆ ਕੇ ਹੋਇਆ। ਮੇਰੇ ਤੋਂ ਵੱਡੇ ਦੋ ਭਰਾ ਤਾ ਜੀ ਨੇ ਤੇ ਤਿੰਨ ਭੈਣਾਂ ਨੇ, ਠੀਕ ਹੈ, ਤੇ ਸਭ ਤੋਂ ਵੱਡੇ ਸਾਡੀ ਭੈਣ ਜੀ ਹੈ, ਉਹਨਾਂ ਦਾ ਜਨਮ ਉੱਧਰ ਦਾ, ਤੇ ਵੀਰ ਜੀ ਦਾ ਜਨਮ ਇੱਥੇ ਦਾ। ਉਦੋਂ ਬਾਅਦ ਸਿੰਘ ਸਾਹਿਬ ਨੇ, ਗਿਆਨੀ ਜਸਵਿੰਦਰ ਸਿੰਘ ਜੀ ਸ੍ਰੀ ਦਰਬਾਰ ਸਾਹਿਬ ਵਾਲੇ ਜੀ, ਉਹਨਾਂ ਦਾ ਫਿਰ ਤੇ ਸਾਡਾ ਇਹ ਜਨਮ ਇੱਥੇ ਹੋਇਆ। ਸਿੰਘ ਸਾਹਿਬ ਜਸਵਿੰਦਰ ਸਿੰਘ ਤੁਹਾਡੇ ਭਰਾ ਦੇ? ਹਾਂਜੀ ਹਾਂਜੀ। ਅੱਛਾ, ਬੜੀ ਖੁਸ਼ੀ ਦੀ ਗੱਲ ਹੈ, ਅੱਜ ਪਤਾ ਲੱਗਾ। ਤੇ ਸੋ ਤੁਹਾਡੇ ਵਡੇਰੇ ਪਾਕਿਸਤਾਨ ਤੋਂ ਆਏ ਨੇ ਅਤੇ ਜਿਨ੍ਹਾਂ ਨੇ ਗੁਰੂ ਨਾਨਕ ਦੇਵ ਜੀ ਦੀ ਚਰਨ ਧੂੜ ਪ੍ਰਾਪਤ ਕੀਤੀ ਹੈ ਉੱਥੇ? ਬਿਲਕੁਲ ਬਿਲਕੁਲ, ਕਿਉਂਕਿ ਮੈਂ ਤੇ ਵੇਖੇ ਵੀ ਨਹੀਂ, ਦਰਸ਼ਨ ਨਹੀਂ ਕੀਤੇ ਪਿਤਾ ਜੀ ਦੇ। ਤੇ ਜਿਹੜੇ ਪੁਰਾਤਨ ਰਾਗੀ ਨੇ ਨਾ, ਉਹ ਇੱਕੋ ਗੱਲ ਕਹਿੰਦੇ ਆਉਂਦੇ ਸੀ, ਕਹਿੰਦੇ ਤੁਸੀਂ ਤੇ ਕੁਛ ਵੀ ਨਹੀਂ, ਜੋ ਤੁਹਾਡੇ ਪਿਤਾ ਜੀ ਦੀ ਆਵਾਜ਼ ਬੁਲੰਦ ਤੇ ਪੰਚਮ ਚ ਕੀਰਤਨ ਕਰਦੇ ਸੀ ਜਿਹੜੇ, ਉਹਨਾਂ ਨੂੰ ਨਨਕਾਣਾ ਸਾਹਿਬ ਪਾਕਿਸਤਾਨ ਦੇ ਵਿੱਚ ਲੋਕ ਪੂਜਦੇ ਸਨ। ਯੁੱਗ ਨਹੀਂ ਸੀ ਹੈਗਾ ਉਸ ਸਮੇਂ ਮੀਡੀਆ ਦਾ, ਉਹ ਗੱਲ ਅਲੱਗ ਸੀ। ਹਾਂ ਚਲੋ, ਆਪਾਂ ਭਾਈ ਸਮੋਹ ਸਿੰਘ ਦਾ ਕੀਰਤਨ ਸੁਣਿਆ, ਹਾਂਜੀ ਹਾਂਜੀ, ਤੇ ਆਪਾਂ ਨੂੰ ਥੋੜਾ ਜਿਹਾ ਮਹਿਸੂਸ ਹੁੰਦਾ ਵੀ ਉਹ ਉਦੋਂ ਰਾਗੀ ਕਿਹੋ ਜਿਹੇ ਸਨ। ਹਾਂਜੀ, ਤੇ ਫਿਰ ਸਾਡੀ ਬੈਕਗ੍ਰਾਉਂਡ ਇਸ ਤਰ੍ਹਾਂ ਹੀ ਚੱਲੀ, ਤੇ ਪਿਤਾ ਜੀ ਤੇ ਹੈ ਨਹੀਂ ਸੀ। 47 ਤੋਂ ਬਾਅਦ ਤੁਸੀਂ ਇੱਧਰ ਪੰਜਾਬ ਇੰਡੀਆ ਵਿੱਚ ਆ ਕੇ ਕਿੱਥੇ ਵਸੇ? ਅਸੀਂ ਪਟਿਆਲਾ ਜ਼ਿਲ੍ਹਾ ਡਿਸਟ੍ਰਿਕਟ ਆਪਣਾ ਰਾਜਪੁਰੇ ਦੇ ਕੋਲ ਪਿੰਡ ਹੈ ਇੱਕ ਛੋਟਾ ਜੀ, ਪਿੰਡ ਕਾਲੋ ਮਾਜਰਾ, ਉਸ ਦੇ ਵਿੱਚ ਅਸੀਂ ਸਾਡੀ ਸ਼ੁਰੂਆਤ ਹੋਈ। ਅਤੇ ਉਹ ਅਸੀਂ ਵੇਖਿਆ ਪਿੰਡ ਵੀ ਸਾਡੇ ਕੱਚੇ, ਅਤੇ ਕੋਈ ਮਤਲਬ ਵਿਕਾਸ ਨਹੀਂ ਸੀ, ਅਤੇ ਬਚਪਨ ਬਹੁਤ ਛੋਟਾ ਸੀ, ਮੇਰੀ ਉਮਰ ਸਾਰੀ ਉਸ ਸਮੇਂ 5 ਕੁ ਸਾਲ ਦੀ, ਸਿੰਘ ਸਾਹਿਬ ਜੀ ਦੀ ਉਮਰ ਇਹਨਾਂ ਦੀ 8 ਸਾਲ ਦੀ, 7 ਸਾਲ ਦੀ, ਇੰਨੀ ਕੁ। ਪਰ ਅਸੀਂ ਜੀਵਨ ਦੀਆਂ ਹਰ ਮੁਸ਼ਕਲਾਂ ਨੂੰ ਦੇਖਿਆ, ਪਰ ਮਾਤਾ ਜੀ ਨੇ ਸਾਡੀ ਉਂਗਲ ਪਕੜ ਕੇ, ਕਿਉਂਕਿ ਉਹ ਗੁਰੂ ਘਰ ਦੇ ਪੁਜਾਰੀ ਰਹਿ ਚੁੱਕੇ ਸਨ, ਸਤਿਗੁਰ ਦੀ ਸੇਵਾ ਕਰਨ ਵਾਲੇ ਸਨ, ਉਹਨਾਂ ਨੇ ਸਾਡੀ ਉਂਗਲ ਪਕੜ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ 'ਚ ਲਾ ਤਾ ਪਿੰਡ ਵਿੱਚ ਹੀ। ਕਹਿਣ ਲੱਗੇ ਬੇਟਾ ਵੀ ਇੱਥੇ ਹੀ, ਇਹ ਹੀ ਤੁਹਾਡਾ ਅੱਜ ਤੋਂ ਬਾਅਦ ਮਾਂ ਪਿਓ ਹੈ, ਇਸੇ ਨੇ ਪੜ੍ਹੇ। ਕਿੰਨੀ ਕੁ ਤੁਸੀਂ ਤੁਹਾਡੀ ਉਮਰ ਸੀ ਜਦੋਂ ਚੜ੍ਹਾਈ ਕਰ ਗਏ? ਮੇਰੀ ਉਮਰ ਉਸ ਸਮੇਂ ਸੀ 6 ਸਾਲ 6 ਮਹੀਨੇ ਦੀ। ਅੱਛਾ, ਤੁਹਾਨੂੰ ਕੋਈ ਜਬ ਕੋਈ ਚੇਤੇ ਨਹੀਂ, ਕਿਉਂਕਿ 6 ਮਹੀਨੇ ਦੇ ਬੱਚੇ ਨੂੰ ਕੀ ਚੇਤੇ ਹੁੰਦਾ। ਸੋ ਤੁਹਾਡੀ ਮਾਤਾ ਨੇ ਤੁਹਾਨੂੰ ਤੁਹਾਡੀ ਪਾਲਣ ਪੋਸ਼ਣਾ ਕੀਤੀ, ਗੁਰੂ ਦੇ ਲੜ ਲਾਇਆ, ਇਹ ਮਾਂ ਦਾ ਸਾਰਾ ਵਰਦਾਨ ਹੈ। ਬਿਲਕੁਲ ਜੀ, ਹਾਂਜੀ। ਤੇ ਦੋ ਚੀਜ਼ਾਂ ਦਾ ਬਹੁਤ ਜ਼ਿਆਦਾ ਜੀਵਨ ਦੇ ਅੰਦਰ ਮਨੋਬਲ ਹੈ, ਕਿ ਧਨ ਜਨਨੀ ਜਨ ਜਾਇਆ ਧਨ ਪਿਤਾ ਪ੍ਰਧਾਨ। ਪਿਤਾ ਤੇ ਕੀਰਤਨ ਕਰਦੇ ਆ, ਉਹਨਾਂ ਨੇ ਭਗਤੀ ਦੇ ਵਿੱਚ ਆ ਕੇ ਆਪਣਾ ਸਰੀਰ ਤਿਆਗਿਆ, ਕੀਰਤਨ ਕਰਦਿਆਂ ਕਰਦਿਆਂ ਉਹਨਾਂ ਸਰੀਰ ਛੱਡਿਆ ਸੀ। ਅੱਛਾ, ਤੁਹਾਡੇ ਪਿਤਾ ਜੀ ਨੇ? ਹਾਂਜੀ। ਇੱਧਰ ਕਿੱਥੇ ਕੀਰਤਨ ਕਰਦੇ ਸੀ? ਇੱਥੇ ਉਹ ਜਦੋਂ ਸਰੀਰ ਤਿਆਗਿਆ ਉਦੋਂ ਰਾਜਪੁਰੇ ਕੀਰਤਨ ਕਰ ਰਹੇ ਸਨ। ਗੁਰੂ ਅਰਜਨ ਸਾਹਿਬ ਜੀ ਦਾ ਸ਼ਹੀਦੀ ਪੁਰਬ ਸੀ, ਤੇ ਪ੍ਰਸੰਗ ਵੀ ਸ਼ਹੀਦੀ ਦਾ ਲਾਇਆ ਸੀ, ਤੇ ਬੜੇ ਬਰਾਗ ਵਿੱਚ ਆ ਕੇ ਉਸ ਸਮੇਂ ਫਿਰ ਸਰੀਰ ਉਹਨਾਂ ਨੂੰ ਤਿਆਗ ਦਿੱਤਾ, ਕੀਰਤਨ ਕਰਦੇ ਕਰਦੇ। ਸੋ ਓੜਕ ਨਿਭੀ ਪ੍ਰੀਤ ਵਾਲੀ ਗੱਲ ਹੋਈ, ਓੜਕ ਨਿਭੀ ਪ੍ਰੀਤ ਵਾਲਾ ਜੀਵਨ ਸੀ ਉਹਨਾਂ ਦਾ ਜੀ। ਉਹ ਫਿਰ ਸਤਿਗੁਰਾਂ ਨੇ ਦਾਤ, ਗਲੇ ਦੀ ਦਾਤ, ਸੁਰ ਦੀ ਦਾਤ ਮੈਨੂੰ ਦੇ ਦਿੱਤੀ। ਪਰ ਅਸੀਂ ਪਿੰਡਾਂ ਵਿੱਚ ਰਹਿਣ ਵਾਲੇ ਗਾਣੇ ਸੁਣ ਲੈਣੇ, ਜਾਂ ਜਿਹੜੇ ਗਵੱਈਏ ਸਨ ਜਮਲਾ ਜੱਟ, ਇਹੋ ਜਿਹਿਆਂ ਦੇ ਕੀ ਸ਼ਬਦ ਸੁਣਦੇ ਸਾਂ, ਉਹ ਬੜੇ ਚੰਗੇ ਲੱਗਣੇ, ਉਹ ਮੈਂ ਗਾਣੇ ਜਿਹੜੇ ਸਮੇਂ ਦੇ ਮੌਜੂਦਾ ਗਾਇਕ ਸਨ ਸਾਰਿਆਂ ਦੇ ਗਾਉਂਦੇ ਰਹੇ। ਫਿਰ ਇੱਕ ਦਿਨ ਸਾਡੇ ਪਿੰਡ ਦੇ ਵਿੱਚ ਹੀ ਸੀ ਮਾਸਟਰ ਲਾਲ ਸਿੰਘ, ਮੈਂ ਛੋਟਾ ਜਿਹਾ ਸੀ ਉਦੋਂ, ਮੇਰੀ ਉਮਰ 9 ਜਾਂ 10 ਸਾਲ ਦੀ ਹੋਣੀ ਆ, ਮੈਂ ਤੁਰਿਆ ਜਾਂਦਾ ਗਲੀ ਵਿੱਚ ਐਵੇਂ ਗਾਉਂਦਾ ਪਿਆ ਸੀ, ਅਤੇ ਉਹਨੇ ਮੈਨੂੰ ਆਵਾਜ਼ ਮਾਰ ਕੇ ਕਿਹਾ, ਕਹਿੰਦਾ ਗਿਆਨੀ ਦਾ ਪੁੱਤਰ ਹੋ ਕੇ ਇਹ ਗਾਣੇ ਕਿਉਂ ਗਾ ਰਿਹਾ। ਅੱਛਾ, ਉਸ ਦਿਨ ਮੈਨੂੰ ਪਤਾ ਲੱਗਾ ਕਿ ਗਿਆਨੀ ਦਾ ਰੁਤਬਾ ਕੀ ਹੈ, ਇਹ ਗਾਣੇ ਦਾ ਰੁਤਬਾ ਕੀ ਹੈ। ਠੀਕ ਹੈ,
सो एक बोल ने यह तुहाडा मोड़ मोड़ दिता। बिल्कुल एक बोल ने अज तक मैनू याद है, उन्होंने इन्नी गल कही, उदों बाद कोशिश कीती भी गाना ना गाया जाए। फिर पटियाले मेरी पढ़ाई एजुकेशन शुरू हो गई, इतने फिर पढ़ाई की थी, संसारक पढ़ाई नाल नाल सिंह साहब उदों उत्थे ग्रंथी सिंह सन दूखनवार साहब ते प्रोफेसर तारा सिंह जी संगीत आचार्य, बहुत मन्ने परमन्ने जीवन वाले भी ते सतगुरु जी दी बाणी विच परपक रहन वाले पहरा देन वाले प्रोफेसर तारा सिंह, इन्हां दे उस समय स्टूडेंट सन ते मैं अजे बिल्कुल जूनियर सां जदों मैनूं लैके गए ने पाया मैनूं। ये साड़ी एजुकेशन दी इकट्ठी हुई है, पर उस समय इन्हां दी डॉक्टर गुरनाम सिंह ये साड़े तो सीनियर ने। अच्छा जी, ये साड़े तो सीनियर ने, इन्होंने उस समय कोर्स काफ़ी कर ले सन ते मैं उस समय लग्या सी, इन्हां सारे स्टूडेंट जिन्ने ने इन्हां दा नाल लड़ फड़ फड़ के, ते अज भी साडा उन्हां नाल बड़ा प्यार है। ते प्रोफेसर साहब ने फिर क्लासीकल तो शुरू कराया राग बिलावल तो ही, ते आसा दी वार ते सारा संपूर्ण उन्होंने उन्हां कोलों तालीम लई। प्रोफेसर तारा सिंह इन्हां दी ये प्राइवेट तौर ते सिखाउंदे सन जो कि विद्यालय सी इन्हां दे जी, अपने वुमेन खालसा कॉलेज, वुमेन कॉलेज दे विच वी ये सिखाउंदे सन, ते पंजाबी यूनिवर्सिटी दे अंदर इन्हां दा एक अज भी बनिया होया इन्हां दी चेयर है, उस जगह ते लगे हुए सन म्यूजिक टीचर। ठीक है, इन्हां जिन्ना सारा संगीत है ना जिहड़ा गुरमत संगीत, गुरु अमरदास राग रत्नावली ते गुरु अर्जन देव जी महाराज, ये जिन्नियां बंदशां अज रागी सिंह गा रहे ने कीर्तन दियां क्लासिकल दियां, ये ओही ने। सो प्रोफेसर तारा सिंह उन्हां दी तकरीबन तकरीबन पुराने पुराने रागी सन सिखे सी। हाँ जी, हाँ जी, वो फयाज़ खान दे शागिर्द सन, संगीत कला दे माहर सन, अपना गला तो नहीं सी इतना, पर उन्होंने दसन दा तरीका ही इहो जिहा सी, क्योंकि अंदर नाम बाणी से नाम बाणी, सवेरे मैं एक दिन जाके देखिया अमृत वेले नितनेम कर रहे सन, पंज बाणियां दा हथ गुटका फड़िया, उस दिन मैं देखिया, मैं कि प्रोफेसर ते बाणी नाल संबंध, मैं तो यही मैं क्या एक गायक होणगे जिहड़े सिखांदे ने, पर उस दिन मैं देखिया भी गुरु ग्रंथ साहब का प्रकाश ते हथ विच गुटका, नितनेम करके मैनूं कहिंदे बेटा तुसीं बैठो, मेरे नाल बड़ा उन्होंने बहुत ज़्यादा प्यार निभाया। ਤੇ ਖੈਰ ਉਸ ਸਮੇਂ ਫਿਰ ਮੈਨੂੰ ਕਲਾਸੀਕਲ ਕੁਝ ਚੀਜ਼ਾਂ ਗਜ਼ਲ ਗੁਜ਼ਲ ਗਾਉਣ ਦਾ ਵੀ ਸ਼ੌਂਕ ਸੀ, ਉਹ ਮੈਂ ਇੱਕ ਦਿਨ ਗਾ ਰਿਹਾ ਘਰ ਦੇ ਸਿੰਘ ਸਾਹਿਬ, ਫਿਰ ਉਹਨਾਂ ਨੇ ਸੁਣੀ, ਮੈਨੂੰ ਤਾਂ ਕੁਝ ਨਹੀਂ ਕਿਹਾ, ਉਹਨਾਂ ਜਾ ਕੇ ਪ੍ਰੋਫੈਸਰ ਸਾਹਿਬ ਨੂੰ ਫਿਰ ਕਹਿਣ ਲੱਗੇ, ਕਹਿੰਦੇ ਵੀ ਇਹਨੂੰ ਕੀਰਤਨੀਆਂ ਬਣਾਉਣਾ, ਗਾਇਕ ਗਾਇਕ ਨਹੀਂ। ਠੀਕ ਹੈ, ਅਤੇ ਨਾਲ ਤੁਸੀਂ ਆਪਣੀ ਜਿਹੜੀ ਦੁਨਿਆਵੀ ਪੜ੍ਹਾਈ ਸੀ ਉਹ ਵੀ ਕਰਦੇ ਰਹੇ, ਅਤੇ ਇੱਧਰ ਪ੍ਰੋਫੈਸਰ ਤਾਰਾ ਸਿੰਘ ਹੋਣਾ ਤੋਂ ਜਿਹੜੀ ਕਿ ਕੀਰਤਨ ਦੀ ਵਿੱਦਿਆ, ਕਿਉਂਕਿ ਤੁਹਾਨੂੰ ਵਿਰਸੇ ਵਿੱਚ ਮਿਲੀ ਪਿਤਾ ਤਰਲੋਕ ਸਿੰਘ ਹੋਣੀ, ਉਹ ਕੀਰਤਨ ਕਰਦੇ ਸਨ, ਸੋ ਸੁਭਾਵਿਕ ਹੀ ਤੁਹਾਡੇ ਦਿਮਾਗ ਵਿੱਚ ਬਿਲਕੁਲ ਕੀਰਤਨ ਦੀ ਇਹ ਜੋ ਬਣਿਆ ਹੋਇਆ ਸੀਗਾ ਸਰਕਲ, ਅਤੇ ਪ੍ਰੋਫੈਸਰ ਤਾਰਾ ਸਿੰਘ ਨੇ ਉਹ ਉਜਾਗਰ ਕੀਤਾ, ਉਹ ਤੋਂ ਤੁਸੀਂ ਮੁੱਢਲੀ ਵਿੱਦਿਆ ਲਈ ਕੀਰਤਨ ਦੀ, ਅਤੇ ਕਿੰਨਾ ਚਿਰ ਤੁਸੀਂ ਉਹਨਾਂ ਤੋਂ ਕੀਰਤਨ ਸਿੱਖਿਆ? ਤਕਰੀਬਨ ਮੈਂ 2 ਸਾਲ ਤੇ ਉਹਨਾਂ ਕੋਲ ਆਏ, ਫਿਰ ਜਦੋਂ ਵੀ ਜਾਣਾ, ਹਾਂਜੀ, ਨਾਲ ਨਾਲ ਮੇਰੀ ਸਕੂਲ ਦੀ ਪੜ੍ਹਾਈ ਸੀ, ਉਹ ਫਿਰ ਮੈਂ ਆਪਣਾ ਉਹ ਵੀ ਕੋਰਸ ਪੂਰਾ ਕੀਤਾ, ਗ੍ਰੈਜੂਏਸ਼ਨ ਤੱਕ ਮੇਰੀ ਪੜ੍ਹਾਈ ਚੱਲਦੀ, ਅਤੇ ਨਾਲ ਨਾਲ ਫਿਰ ਮੈਂ ਆਪਣੀ ਸਕੂਲੀ ਵਿੱਦਿਆ ਨਾਲ ਇਹ ਵਿੱਦਿਆ, ਫਿਰ ਕਈ ਵਾਰੀ ਪੜ੍ਹਾਈ ਦਾ ਜ਼ੋਰ ਹੋਣਾ ਇਹ ਛੱਡ ਦੇਣਾ, ਫਿਰ ਇਹਨੂੰ ਫਿਰ ਅਗਾਂਹ ਜਾ ਕੇ ਪੜ੍ਹਾਈ ਤੋਂ ਵਿਹਲੇ ਹੋ ਕੇ ਫਿਰ ਸਿੱਖਣ ਚਲੇ ਜਾਣਾ, ਫਿਰ ਨਾਲ ਨਾਲ ਹੋਰ ਚੰਗੇ ਉਸਤਾਦ ਮਿਲ ਗਏ, ਚੰਗੇ ਜਿਨ੍ਹਾਂ ਨੂੰ ਵੇਖਿਆ ਮਾਹਰ ਨੇ, ਉਹਨਾਂ ਕੋਲੋਂ ਵੀ ਬਹਿ ਕੇ ਸਿੱਖਣਾ। ਪਰ ਉਹ ਸਮਾਂ ਜਿਹੜਾ ਜਿਸ ਤਰ੍ਹਾਂ ਤੁਸੀਂ ਪਹਿਲਾਂ ਬਿਆਨ ਕੀਤਾ ਕਿ ਧੰਨ ਗੁਰੂ ਰਾਮਦਾਸ ਸਾਹਿਬ ਜੀ ਦਾ ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ, ਬੜਾ ਔਖਾ ਹੋਵੇਗਾ ਇੱਕ ਮਾਂ ਪਿਤਾ ਸਿਰਤੇ ਨਹੀਂ, ਮਾਂ ਦੇ ਕੋਲ ਛੋਟੇ ਛੋਟੇ ਬੱਚੇ, ਹੁਣ 3 ਤੁਸੀਂ ਭਰਾ ਸੀ, ਅਤੇ ਆਏ ਵੀ ਪਾਕਿਸਤਾਨ ਤੋਂ ਇੱਧਰ ਆ ਕੇ ਵਸੇ ਸੀ, ਅਤੇ ਬੜੀ ਸਟਰਗਲ ਹੋਣੀ ਹੈ ਹੁਣ ਪਰਿਵਾਰ ਨੂੰ ਵਡੇਰਾ ਕਰਨਾ, ਅਤੇ ਵਡੇਰਾ ਕਰਕੇ ਜਿੱਥੇ ਦੇਖਭਾਲ ਕਰਨੀ ਉੱਥੇ ਗੁਰੂ ਦੇ ਲਾਲ ਲਾਉਣਾ, ਇਹ ਉਸ ਤੋਂ ਵੱਡੀ ਗੱਲ ਹੈ, ਸੋ ਬੜੀ ਬੜੀ ਸਟਰਗਲ ਹੋਵੇਗੀ। ਜ਼ਮੀਨ ਜਾਇਦਾਦ ਤੇ ਹੈਗੀ ਸੀ, ਜ਼ਮੀਨ ਸਾਡੀ ਹੈ ਸੀ, ਠੀਕ ਹੈ, ਪਰ ਕਰੇ ਕੌਣ, ਹਾਂ ਛੋਟੇ ਛੋਟੇ ਬੱਚੇ ਸੀ, ਵਾਹਿਗਾ ਕੌਣ, ਸਾਡੀ ਮਦਰ ਦੀ ਉਦੋਂ ਉਮਰ, ਮਾਤਾ ਜੀ ਦੀ ਉਮਰ ਅਜੇ 40 ਸਾਲ ਜੀ, ਜਵਾਨ ਉਮਰ ਸੀ, ਤੇ ਪਰ ਉਹਨਾਂ ਨੇ
ਜਦੋਂ ਦੇਖਿਆ ਵੀ ਬੱਚੇ ਡਾਵਾਂ ਡੋਲ ਨਾ ਹੋ ਜਾਣ, ਉਹਨਾਂ ਨੇ ਪਿਤਾ ਤੇ ਮਾਂ ਵਾਲਾ ਰੋਲ ਦੋਨਾਂ ਦਾ ਉਹਨਾਂ ਇਕੱਠਾ ਨਿਭਾਇਆ। ਆਪ ਲੈ ਕੇ ਜਾਣਾ ਗੁਰਦੁਆਰਾ ਸਾਹਿਬ, ਗੁਰਦੁਆਰਾ ਆਪਣੇ ਪਿੰਡ ਦੇ ਵਿੱਚ, ਅਤੇ ਫਿਰ ਸਾਡੀ ਸੇਵਾ ਵੇਖ ਕੇ ਪਿੰਡ ਦੇ ਸਰਪੰਚ ਨੇ ਵੇਖਿਆ ਬੱਚੇ ਛੋਟੇ ਨੇ, ਇਹ ਦੋਨੋਂ ਵਕਤ ਜਾਂਦੇ ਨੇ। ਉਹਨਾਂ ਫਿਰ ਸਾਨੂੰ ਗੁਰਦੁਆਰਾ ਸਾਹਿਬ ਦੀ ਚਾਬੀ ਦੇ ਦਿੱਤੀ, ਕਹਿੰਦੇ ਤੁਸੀਂ ਸੇਵਾ ਕਰੋ। ਹਾਂਜੀ, ਇਹ ਫਿਰ ਅਸੀਂ ਨਾਲ ਸਵੇਰੇ ਸੇਵਾ ਕਰਨੀ, ਫਿਰ ਪੜ੍ਹਨ ਚਲੇ ਜਾਣਾ, ਸ਼ਾਮ ਨੂੰ ਫਿਰ ਆਉਣਾ, ਫਿਰ ਗੁਰਦੁਆਰਾ ਸਾਹਿਬ ਰਹਿਰਾਸ ਸਾਹਿਬ ਪੜ੍ਹ ਕੇ। ਅਤੇ ਉਦੋਂ ਚੱਲਦੇ ਸੀ ਉਹ ਭਾਈ ਤਰਲੋਚਨ ਸਿੰਘ ਦੇ ਰਿਕਾਰਡ ਹੁੰਦੇ ਸੀ, ਜਿਹੜੇ ਜਪਜੀਤ ਸਾਹਿਬ ਦੇ ਸੋਦਰ ਦੇ, ਉਹ ਅਸੀਂ ਸਾਨੂੰ ਹੁਣ ਇਹ ਜੀਵਨ ਦੇ ਅੰਦਰ ਕਦੇ ਸੁਪਨਾ ਵੀ ਨਹੀਂ ਸੀ ਕਿ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਤੇ ਸਾਨੂੰ ਇਹੋ ਜਿਹੇ ਸਥਾਨ ਤੇ ਲਿਆਉਣਾ। ਸੋ ਇਹ ਜਿਹੜੀ ਤੁਹਾਡੀ ਮੁੱਢਲੀ ਵਿਦਿਆ ਤੋਂ ਲੈ ਕੇ ਫਿਰ ਗੁਰਦੁਆਰੇ, ਗੁਰਦੁਆਰਾ ਸਾਹਿਬ ਦਾ ਤੁਹਾਨੂੰ ਸਮਝ ਕਰੋ, ਇਹ ਸਮਝ ਲਓ ਇੰਚਾਰਜ ਬਣਾਤਾ, ਚਾਬੀ ਦੇ ਦਿੱਤੀ, ਅਤੇ ਸਿੰਘ ਸਾਹਿਬ ਭਾਈ ਜਸਵਿੰਦਰ ਸਿੰਘ ਜੀ ਜੋ ਤੁਹਾਡੇ ਵੱਡੇ ਭਰਾ ਤਾ, ਉਹ ਉੱਥੇ ਦੁੱਖ ਨਿਵਾਰਨ ਗ੍ਰੰਥੀ ਦੀ ਸੇਵਾ ਕਰਨ ਲੱਗ ਪਏ, ਅਤੇ ਤੁਸੀਂ ਉਸ ਤੋਂ ਬਾਅਦ ਕਿੱਥੇ ਤੁਹਾਡੀ ਪਹਿਲਾਂ ਸਰਵਿਸ ਕਿੱਥੇ ਸ਼ੁਰੂ ਕੀਤੀ ਤੁਸੀਂ? ਸਰਵਿਸ ਮੇਰੀ ਉਸ ਦੌਰਾਨ ਪੜ੍ਹਾਈ ਰਹੀ ਹੈ, ਮੈਂ ਪੜ੍ਹਦਾ ਰਿਹਾ, ਇਹ ਫਿਰ ਡਿਊਟੀ 'ਤੇ ਰਹੇ ਨੇ, ਇਹ ਫਿਰ ਸੁਲਤਾਨਪੁਰ ਲੋਧੀ ਆ ਗਏ, ਜਿਉਂ ਜਿਉਂ ਇਹਨਾਂ ਦੀ ਸ਼ਿਫਟ ਚੇਂਜ ਹੁੰਦੀ ਗਈ ਹੈ, ਮੈਂ ਫਿਰ ਇਕੱਲਾ, ਅਤੇ ਫਿਰ ਮੈਂ ਥੋੜ੍ਹਾ ਆਪਣੇ ਆਪ ਨੂੰ ਖੜ੍ਹਾ ਕਰਨ ਦਾ ਕੋਸ਼ਿਸ਼ ਕੀਤੀ, ਮੈਂ ਆਪਣੇ ਆਪ ਨੂੰ ਪੈਰਾਂ 'ਤੇ ਸਟੈਂਡ ਕਰਾਂ, ਅਤੇ ਫਿਰ ਮੈਂ ਕੁਦਰਤੀ ਇਸ ਪਾਸੇ ਦਾ ਪ੍ਰੋਗਰਾਮ ਬਣਿਆ ਬੰਬੇ ਵੱਲ ਦਾ, ਅਤੇ ਮੈਂ ਉਸ ਪਾਸੇ ਆ ਗਿਆ। ਇਸ ਪਾਸੇ ਨਾ ਤਾਂ ਜਾਣਕਾਰੀ, ਬਾਣੀ ਦਾ ਅਜੇ ਗਿਆਨ ਖੁੱਲ੍ਹਿਆ ਨਹੀਂ ਸੀ, ਬਾਣੀ ਦਾ ਥੋੜ੍ਹਾ ਜਿਹਾ ਹੀ ਮਾੜਾ ਮੋਟਾ ਗਿਆਨ ਜਿੰਨਾ ਕੁ ਹੈਗਾ ਸੀ ਓਨਾ ਹੀ ਸੀ। ਗੁਰੂ ਘਰ ਵਿੱਚ ਆਇਆ, ਸ਼ਰਨ ਗੁਰੂ ਘਰ ਵਿੱਚ ਮਿਲੀ, ਉੱਥੇ ਮੈਂ ਸੇਵਾ ਕਰਨ ਲੱਗ ਪਿਆ। ਉਹਨਾਂ ਨੇ ਵੇਖਿਆ ਬੱਚਾ ਨੌਜਵਾਨ ਹੈ, ਸੇਵਾ ਕਰਦਾ, ਨਿਤਨੇਮ ਕਰਦਾ, ਅਤੇ ਉਹਨਾਂ ਮੈਨੂੰ ਕਹਿਣ ਲੱਗੇ, ਕਹਿੰਦੇ ਚਲੋ ਨਾਲ ਨਾਲ ਸੇਵਾ ਕਰੋ। ਮੈਂ ਕਿਹਾ ਕੜਾ ਪ੍ਰਸ਼ਾਦ ਦੀ ਦੇਗ ਮੈਂ ਆਪੇ ਬਣਾ ਲਿਆ ਕਰਾਂਗਾ। ਸੰਗਤਾਂ ਬਹੁਤ ਪਿਆਰ ਕਰਨ ਲੱਗ ਪਈਆਂ, ਅਤੇ ਨਾਲ ਨਾਲ ਫਿਰ ਮੈਂ ਇੱਕ ਅੱਧਾ ਕਦੀ ਵੀ ਸ਼ਬਦ ਪੜ੍ਹ ਲੈਣਾ। ਉਦੋਂ ਮੈਨੂੰ ਹਾਰਮੋਨੀਅਮ ਤਾਂ ਨਹੀਂ ਸੀ ਆਉਂਦਾ, ਕਿਉਂਕਿ ਸਿੱਖੇ ਤਾਨਪੁਰੇ 'ਤੇ ਸੀ, ਅਤੇ ਮਤਲਬ ਫਿਰ ਮੈਂ ਉਸ ਤਰ੍ਹਾਂ ਹੀ ਪੜ੍ਹ ਲੈਣਾ, ਸਾਪਾ ਦਾ ਸਾਊਂਡ ਦੱਬ ਕੇ ਸ਼ਬਦ ਪੜ੍ਹ ਲੈਣਾ। ਉਹਨਾਂ ਨੇ ਕਈਆਂ ਨੇ ਕਹਿਣਾ ਵੀ ਤੁਹਾਡੀ ਤਾਂ ਆਵਾਜ਼ ਚੰਗੀ ਹੈ ਅਤੇ ਤੁਸੀਂ ਇੱਥੇ ਸੇਵਾਦਾਰ ਦਾ ਕੰਮ। ਮੈਂ ਕਿਹਾ ਨਹੀਂ, ਗੁਰੂ ਘਰ ਦਾ ਕੰਮ ਜਿਹੜਾ ਵੀ ਹੈ ਸੇਵਾਦਾਰ ਦਾ ਨਹੀਂ, ਉਹ ਸਾਰਾ ਹੀ ਸੇਵਾਦਾਰ ਨੇ। ਕੜਾ ਪ੍ਰਸ਼ਾਦ ਵਾਲੇ ਜੋੜੇ ਖਾਨੇ ਤੋਂ ਲੈ ਕੇ ਕੀਰਤਨ ਤੱਕ ਸਾਰੀ ਸੇਵਾ ਹੀ ਹੈ ਗੁਰੂ ਕੀ, ਅਤੇ ਇਹ ਸੇਵਾ ਨੇ ਬਹੁਤ ਜ਼ਿਆਦਾ ਸਾਨੂੰ ਅੱਗੇ ਤੋਰਿਆ। ਗੁਰੂ ਤੇਗ ਬਹਾਦਰ ਸਾਹਿਬ ਦੇ ਦਰ 'ਤੇ ਬੜੀ ਸੇਵਾ ਕੀਤੀ, ਕਿਉਂਕਿ ਬਚਪਨ ਉਹੋ ਜਿਹੇ ਵਿੱਚੋਂ ਲੰਘਿਆ, ਮਤਲਬ ਬੜੀਆਂ ਕਸਵੱਟੀਆਂ ਸਹੀਆਂ ਕਿ ਕਈ ਵਾਰੀ ਵੇਖਣਾ, ਕਿਉਂਕਿ ਹੁਣ ਕਮਾਉਣ ਵਾਲਾ ਤਾਂ ਕੋਈ ਹੈ ਨਹੀਂ ਸੀ, ਹੁਣ ਸਾਰੇ ਅਸੀਂ ਬੱਚੇ ਜਿਹੜੇ ਛੋਟੇ ਸਨ, ਅਸੀਂ ਮਿਹਨਤਾਂ ਵੀ ਬੜੀਆਂ ਕੀਤੀਆਂ, ਪਰ ਕਈ ਵਾਰੀ ਵੇਖਣਾ ਜੋ ਮਾਂ ਨੇ ਕਹਿਣਾ ਵੀ ਰੁੱਖਾ ਸੁੱਖਾ ਛੱਕ ਕੇ, ਜਿਵੇਂ ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਠੰਡਾ ਪਾਣੀ ਪੀ ਕੇ ਗੁਜ਼ਾਰਾ ਕਰਨ ਵਾਲਾ, ਪਰ ਉਸ ਨੇ ਸਿਦਕ ਬੜਾ ਜੀਵਨ ਦੇ ਅੰਦਰ ਦਿੱਤਾ। ਮਾਂ ਨੇ ਘਰ ਕੋਈ ਸਬਜ਼ੀ ਦਾਲ ਬਣਾਉਣੀ, ਕੁਝ ਵੀ ਬਣਨਾ, ਅਤੇ ਪਹਿਲਾਂ ਉਹਨਾਂ ਨੇ ਵੇਖ ਲੈਣਾ ਵੀ ਜ਼ਿਆਦਾ ਬਣੀ, ਅਤੇ ਉਹਨਾਂ ਨੇ ਪਹਿਲਾਂ ਮੈਨੂੰ ਪਾ ਕੇ ਦੇ ਦੇਣੀ ਆ ਵੀ ਜਾ ਕੇ ਗੁਆਂਢ 'ਚ ਵੰਡ ਕੇ ਆਓ। ਮੈਂ ਕਿਹਾ ਵੀ ਇਹ ਕਿਉਂ ਵੰਡ ਕੇ ਆਓ, ਵੀ ਸਾਨੂੰ ਤਾਂ ਪਹਿਲਾਂ ਖਾ ਲੈਣ ਦਿਉ। ਉਹ ਕਹਿੰਦੇ ਨਹੀਂ, ਤੁਸੀਂ ਵੰਡ ਕੇ ਆ। ਵੰਡਣ ਦੀ ਆਦਤ ਵੀ ਮਾਂ ਨੇ ਪਾਈ, ਉਹਨਾਂ ਨੇ ਦੱਸਿਆ ਜੀਵਨ ਦੇ ਅੰਦਰ ਸਾਂਭਿਓ ਨਾ, ਵੰਡਦੇ ਚਲੇ ਜਾਇਓ। ਅਤੇ ਉਹ ਖਜ਼ਾਨੇ ਇਸ ਤਰ੍ਹਾਂ ਵਧੇ ਅੱਜ ਕਿ ਸੱਚੇ ਪਾਤਸ਼ਾਹ ਮਹਾਰਾਜ ਨੇ ਫਿਰ ਇੱਥੇ ਬੰਬੇ ਆ ਕੇ ਮੈਂ ਕੀਰਤਨ ਸ਼ੁਰੂ ਕੀਤਾ। ਇੱਥੇ ਫਿਰ ਮੈਂ ਸਟੱਡੀ ਜਿਹੜੀ ਆਪਣੀ ਗੁਰਮਤਿ ਦੀ ਪੜ੍ਹਾਈ ਕੀਤੀ, ਨਾਲ ਫਿਰ ਮੈਂ ਸੂਰਜ ਪ੍ਰਕਾਸ਼ ਦੀ ਕਥਾ ਲਗਾਤਾਰ ਨਾਲ ਕੀਰਤਨ ਕਰਨਾ ਅੰਮ੍ਰਿਤ ਵੇਲੇ, ਅਤੇ ਸ਼ਾਮ ਨੂੰ ਆਰਤੀ ਸਾਹਿਬ ਕਰਕੇ ਕਥਾ ਕਰ। ਸੋ ਜਿਹੜੀ ਇਹ ਕੀਰਤਨ ਦੀ ਲਗਨ ਜਾਂ ਕੀਰਤਨ ਜਥਾ ਬਣਿਆ, ਜਾਂ ਇਹ ਤੁਸੀਂ ਆ ਜਿਹੜਾ ਹੁਣ ਕਿੱਤਾ ਲੈ ਲਓ ਕੀਰਤਨ ਦਾ, ਇਹ ਬੰਬੇ ਗੁਰਦੁਆਰਾ ਗੁਰੂ ਘਰ ਦੇ ਵਿੱਚ ਉੱਥੋਂ ਤੁਸੀਂ ਸ਼ੁਰੂ ਕੀਤਾ ਜੀ? ਹਾਂਜੀ, ਤੁਸੀਂ ਕਥਾ ਵੀ ਸਿੱਖੀ, ਕੀਰਤਨ ਵੀ ਸਿੱਖਿਆ, ਕੀਰਤਨ ਤਾਂ ਪ੍ਰੋਫੈਸਰ ਤਾਰਾ ਸਿੰਘ ਤੋਂ, ਅਤੇ ਜਦੋਂ ਤੁਸੀਂ ਇਹ ਜਥਾ ਇੱਥੇ ਬੰਬੇ ਆ ਕੇ ਬਣਾਇਆ? ਨਹੀਂ, ਇਹ ਤਾਂ ਮਤਲਬ ਅਜੇ ਸ਼ੌਂਕ ਹੀ ਚੱਲਦਾ ਪਿਆ ਸੀ, ਅਜੇ ਸ਼ੌਂਕ ਚੱਲ ਰਿਹਾ ਸੀ। ਇਹ ਫਿਰ ਮੇਰੇ ਪੜ੍ਹਾਈ ਦੇ ਦਿਨ ਆ ਗਏ, ਫਿਰ ਮੈਂ ਆ ਗਿਆ ਵਾਪਸ ਆ ਕੇ, ਮੈਂ ਆਪਣੇ ਇਮਤਿਹਾਨ ਦਿੱਤੇ। ਇਮਤਿਹਾਨ ਦੇ ਕੇ ਮੈਂ ਜੋੜੇ ਘਰ ਦੇ ਵਿੱਚ ਸੇਵਾ ਕਰ ਰਿਹਾ ਸੀ, ਅਤੇ ਉੱਪਰ ਮੈਂ ਦੁੱਖ ਨਿਵਾਰਨ ਸਾਹਿਬ ਮੱਥਾ ਟੇਕਣ ਗਿਆ, ਇਸ ਬਾਣੀ ਵਿੱਚ ਲਿਬਾਸ ਵਿੱਚ ਜਿਹੜਾ ਆਵੇ ਮੇਰੇ ਅੱਗੇ ਲੰਘ ਜਾਵੇ, ਰਾਗੀ ਸਿੰਘ, ਗ੍ਰੰਥੀ ਸਿੰਘ, ਸੇਵਾਦਾਰ। ਅਤੇ ਉਸ ਸਮੇਂ ਮਤਲਬ ਬਖਸ਼ਿਸ਼ਾਂ ਸਤਿਗੁਰ ਨੇ ਐਸੀਆਂ ਬਖਸ਼ੀਆਂ,
ਵੀ ਚੰਗੇ ਜੀਉਣ ਵਾਲੇ ਸਨ, ਉਹਨਾਂ ਦਾ ਜੀਵਨ 'ਤੇ ਪ੍ਰਭਾਵ ਪਿਆ। ਮੈਂ ਇੱਕੋ ਅਰਦਾਸ ਕੀਤੀ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਉਸ ਸਮੇਂ ਕਿ ਮਹਾਰਾਜ ਪੜ੍ਹਾਈ ਪੜ੍ਹ ਕੇ ਡਾਕਟਰ ਬਣ ਗਏ, ਵਕੀਲ ਬਣ ਗਏ ਜਾਂ ਕੋਈ ਹੋਰ ਡਿਗਰੀਆਂ ਹਾਸਲ ਕਰਕੇ ਸਾਰੀ ਉਮਰ ਝੂਠ ਬੋਲਣਾ, ਭਲੇ ਦਾ ਕੰਮ ਤਾਂ ਨਹੀਂ ਹੋਏਗਾ। ਸੇਵਾ ਮੈਂ ਕਰਦਾ ਪਿਆ ਸੀ ਅਤੇ ਸੇਵਾ ਕਰਕੇ ਮੈਂ ਝੋਲੀ ਅੱਡ ਕੇ ਮੈਂ ਉੱਦਾਂ ਹੀ ਦਾਤ ਮੰਗੀ। ਮੈਂ ਕਿਹਾ ਮੈਨੂੰ ਆਪਣੇ ਦਰ 'ਤੇ ਕੀਰਤਨ ਦੀ ਦਾਤ ਦੇ ਦਿਓ। ਸੋ ਇਹ ਦਾਤ ਤੁਹਾਡੀ ਦੁੱਖ ਨਿਵਾਰਨ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਉਹਨਾਂ ਅੱਗੇ ਅਰਦਾਸ ਕੀਤੀ ਅਤੇ ਉਹਨਾਂ ਤੁਹਾਡੀ ਅਰਦਾਸ ਸੁਣੀ। ਪਰ ਉਸ ਤੋਂ ਪਹਿਲਾਂ ਜਿਹੜੀ ਤੁਸੀਂ ਗੱਲ ਦੱਸੀ ਹੈ ਬੜੀ ਮਨ ਨੂੰ ਟੁੰਮੀ ਹੈ ਕਿ ਅਸੀਂ ਆਮ ਕਹਿ ਹੀ ਦਿੰਦੇ ਹਾਂ ਕਿ ਪਹਿਲਾਂ ਜੀ ਬੱਚੇ ਦਾ ਗੁਰੂ ਮਾਤਾ ਹੈ। ਆਹ ਤੁਸੀਂ ਹੁਣ ਪ੍ਰਤੱਖ ਦੱਸ ਦਿੱਤਾ ਕਿ ਵੰਡਣ ਦੀ ਜਿਹੜੀ ਸਮਾਧ ਦਿੱਤੀ ਉਹ ਵੀ ਮਾਂ ਨੇ ਦਿੱਤੀ, ਪਾਲਣਾ ਪੋਸ਼ਣਾ ਕੀਰਤਨ ਦਾ ਸਭ ਕੁਛ ਮਾਂ ਨੇ ਇਹ ਫਰਜ਼ ਨਿਭਾਏ ਅਤੇ ਇਹ ਪ੍ਰਤੱਖ ਸਬੂਤ ਹੈ ਭਾਈ ਇੰਦਰਜੀਤ ਸਿੰਘ ਜੀ ਤੁਸੀਂ ਸਾਹਮਣੇ ਬੈਠੇ ਮਾਂ ਦੇ ਮਮਤਾ ਦਾ, ਮਾਂ ਦੇ ਪਿਆਰ ਦਾ, ਮਾਂ ਦੇ ਪਾਲਣ ਪੋਸ਼ਣ ਦਾ। ਬਿਲਕੁਲ, ਮਾਂ ਨੂੰ ਮੈਂ ਰੱਬ ਰੂਪ ਹੀ ਸਮਝਣਾ, ਕਿਉਂਕਿ ਪੰਜ ਕੁ ਚੀਜ਼ਾਂ ਮੈਨੂੰ ਯਾਦ ਜੀਵਨ ਦੀਆਂ ਵੱਡੀਆਂ। ਫਿਰ ਜਦੋਂ ਕੋਈ ਗੱਲਬਾਤ ਹੋ ਜਾਣੀ ਤੇ ਅਸੀਂ ਕਹਿਣਾ ਵੀ ਬੇਬੇ ਹੀ ਕਹਿੰਦੇ ਉਸ ਸਮੇਂ, ਹੈਂ ਬੇਬੇ ਤੁਸੀਂ ਇਹ ਕਿਉਂ ਕਰਦੇ, ਬੰਦੇ ਤੁਹਾਡੇ ਨਾਲ ਇਸ ਤਰ੍ਹਾਂ ਕਰਦੇ ਨੇ, ਤੇ ਉਹਨਾਂ ਨੇ ਅੱਗੋਂ ਉਸ ਤਰ੍ਹਾਂ ਹੀ ਕਹਿ ਦੇਣਾ, ਕਹਿੰਦੇ ਕਹਿੰਦੇ ਕੋਈ ਗੱਲ ਨਹੀਂ ਹੋ ਜਾਣੇ, ਕੁਝ ਨਹੀਂ ਕਹਿਣਾ ਇਹਨਾਂ ਨੂੰ, ਤੁਸੀਂ ਮਨ 'ਚ ਨਾ ਰੱਖੋ, ਜਾਓ ਉਹਨਾਂ ਦੇ ਘਰ ਜਾ ਕੇ ਵੇਖ ਕੇ ਆਓ। ਅੱਛਾ, ਇਹ ਦੁਸ਼ਮਣ ਭਾਵ ਵੀ ਉਹਨਾਂ ਨੇ ਹਿਰਦੇ ਵਿੱਚੋਂ ਖਤਮ ਕਰਨ ਦੀ ਉਸ ਸਮੇਂ ਤਾਲੀਮ ਦੇ ਦਿੱਤੀ ਵੀ ਦੁਸ਼ਮਣ ਬਣ ਕੇ ਜੀਵਨ 'ਚ ਨਹੀਂ। ਅੱਛਾ, ਹੁਣ ਤੁਸੀਂ ਅਗਾਂਹ ਉਹ ਤੁਹਾਡਾ ਜਥਾ ਜਥੇ ਦੇ ਰੂਪ ਵਿੱਚ ਕੀਰਤਨ ਸਰਵਿਸ ਕਰਨ ਲਈ ਕਿੱਥੇ ਲੱਗੇ ਤੁਸੀਂ ਕਦੋਂ? ਫਿਰ ਮੈਂ ਪਹਿਲਾਂ ਮੈਨੂੰ ਲੈ ਕੇ ਗਏ ਬਠਿੰਡੇ ਤੋਂ ਆਏ ਸਨ ਕੋਈ ਹਾਜੀ ਰਤਨ ਬਠਿੰਡਾ, ਉਹ ਤਾਂ ਮਤਲਬ ਛੋਟੀਆਂ ਸੇਵਾਵਾਂ ਸੀ, ਦੋ ਕੁ ਮਹੀਨੇ ਲਾ ਤੇ ਕੁਦਰਤੀ ਮੈਂ ਪਾਉਂਟਾ ਸਾਹਿਬ ਚਲਾ ਗਿਆ। ਸ਼ੁਰੂਆਤ ਕੀਰਤਨ ਦੀ ਮੇਰੀ ਪਾਉਂਟਾ ਸਾਹਿਬ ਤੋਂ ਹੋਈ। ਪਾਉਂਟਾ ਸਾਹਿਬ ਤੋਂ ਹੋਈ ਉਸ ਸਮੇਂ, ਫਿਰ ਮੈਂ ਅਤੇ ਮੇਰੇ ਕੋਲ ਸਾਥੀ ਤਾਂ ਨਹੀਂ ਸੀ ਹੈਗੇ, ਸਾਥੀ ਉੱਥੋਂ ਹੀ ਮੁੰਡੇ ਮਿਲ ਗਏ ਅਤੇ ਮੈਂ ਕੁਦਰਤੀ ਗਿਆ ਦਰਸ਼ਨ ਕਰਨ ਵਾਸਤੇ। ਇੱਕ ਦੋ ਸ਼ਬਦ ਪੜ੍ਹੇ ਅਤੇ ਉਹ ਮੈਨੇਜਰ ਸਾਹਿਬ ਕਹਿਣ ਲੱਗੇ, ਕਹਿੰਦੇ ਵੀ ਤੁਸੀਂ ਸੇਵਾ ਕਰਨੀ ਚਾਹੁੰਦੇ ਹੋ ਤਾਂ ਕਰ ਲਓ। ਅਤੇ ਉਸ ਸਮੇਂ ਅਸਥਾਨ ਹੀ ਲੱਭਣੇ ਸੀ, ਅਸੀਂ ਤਾਂ ਲੱਭਦੇ ਫਿਰਦੇ ਸੀ, ਸਾਨੂੰ ਕੋਈ ਆਲਣਾ ਮਿਲੇ, ਕੋਈ ਸਥਾਨ ਮਿਲੇ ਗੁਰੂ ਕਾ। ਮੈਂ ਕਿਹਾ ਧੰਨ ਪਾ ਗਿਆ, ਇੱਦੋਂ ਵੱਡਾ ਅਸਥਾਨ ਨੇ, ਹੋਰ ਕਿੱਥੇ ਜਾਣਾ। ਅੱਛਾ, ਉੱਥੇ ਸਤਿਗੁਰੂ ਨੇ ਫਿਰ ਬਖਸ਼ਿਸ਼ ਕੀਤੀ, ਮੈਨੂੰ ਕੀਰਤਨ ਦੀ ਡਿਊਟੀ ਦੇ ਦਿੱਤੀ। ਪਤਾ ਨਹੀਂ ਜੀਵਨ ਦੀ ਕੋਈ ਸਤਿਗੁਰ ਨੇ ਘੜਨਾ ਸੀ ਜੀਵਨ ਨੂੰ, ਅਤੇ ਮੈਨੂੰ ਪਤਾ ਸੀ ਮੇਰੇ ਕੋਲ ਕੁਝ ਨਹੀਂ ਹੈ, ਅਤੇ ਮੈਂ ਫਿਰ ਨਾਮ ਸਿਮਰਨ ਦਾ ਲੜ ਪਕੜਿਆ। ਅੰਮ੍ਰਿਤ ਵੇਲੇ ਕਿ ਅਸੀਂ ਇਸ਼ਨਾਨ ਕਰਕੇ 1 ਵਜੇ ਉੱਠਣਾ, ਜਮਨਾ ਦੇ ਕਿਨਾਰੇ ਲੰਘ ਜਾਣਾ, 4-4, 5-5 ਕਿਲੋਮੀਟਰ ਬਾਣੀ ਪੜ੍ਹਦੇ ਜਾਣਾ। ਮਹਾਂਪੁਰਖਾਂ ਦਾ ਜੀਵਨ 'ਤੇ ਬੜਾ ਅਸਰ ਪਿਆ ਸੀ, ਸੰਤ ਬਾਬਾ ਕਰਤਾਰ ਸਿੰਘ ਖਾਲਸਾ ਪਿੰਡਰਾਂ ਵਾਲੇ, ਹੋਰ ਮਹਾਂਪੁਰਖ ਬਾਬਾ ਜੀ ਐਸੇ ਜਿੰਨੇ ਸਾਰਿਆਂ ਦੀਆਂ ਜੀਵਨੀਆਂ ਪੜ੍ਹੀਆਂ ਸਨ, ਬਾਬਾ ਸੰਤ ਬਾਬਾ ਆਦਰ ਸਿੰਘ ਮਸਤੂਆਣਾ ਸਾਹਿਬ, ਬਾਬਾ ਈਸ਼ਰ ਸਿੰਘ ਜੀ ਮਹਾਂਪੁਰਖ, ਇਹਨਾਂ ਨਾਲ ਬੜਾ ਲਗਾਓ ਸੀ। ਬਾਬਾ ਈਸ਼ਰ ਸਿੰਘ ਰਾੜਾ ਸਾਹਿਬ, ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲੇ, ਸੰਤ ਬਾਬਾ ਆਨੰਦ ਸਿੰਘ ਜੀ ਮਹਾਂਪੁਰਖ, ਇਹਨਾਂ ਦੀ ਤਾਂ ਇੱਕ ਇੱਕ ਜੀਵਨ ਦੀ ਗਾਥਾ ਜਿਹੜੀ ਹੈ ਜੀਵਨ ਦੇ ਵਿੱਚ ਕੰਮ ਕਰ। ਸੋ ਇਹਨਾਂ ਦੇ ਜੀਵਨ ਪੜ੍ਹੀਆਂ ਪੜ੍ਹ ਕੇ ਤੁਹਾਡਾ ਮਨ ਪ੍ਰੇਰਿਆ ਗਿਆ ਨਾਮ ਸਿਮਰਨ ਵੱਲ, ਅਤੇ ਪਹਿਲਾਂ ਉਸ ਤੋਂ ਪਹਿਲਾਂ ਪ੍ਰੋਫੈਸਰ ਤਾਰਾ ਸਿੰਘ ਤੁਸੀਂ ਉਹਨਾਂ ਨੂੰ ਦੇਖਿਆ ਕਿ ਪ੍ਰੋਫੈਸਰ ਅਤੇ ਇਹ ਨਿਤਨੇਮ ਕਰਦਾ, ਹਾਂਜੀ, ਉਹਦੇ ਵੱਲੋਂ ਮਨ ਟੁੰਬਿਆ ਗਿਆ। ਸੋ ਜਿੱਥੇ ਤੁਸੀਂ ਕੀਰਤਨ ਕਰਦੇ ਹੋ ਕਿ ਇਹ ਬੜੀ ਵੱਡੀ ਗੱਲ ਹੈ, ਨਹੀਂ ਤਾਂ ਆਮ ਹੁੰਦਾ ਅਵਰ ਉਪਦੇਸ਼ ਆਪ ਨਾ ਕਰੇ, ਅਤੇ ਜਦੋਂ ਉਹ ਕਰਨੀ ਅਤੇ ਉਹ ਜਿਹਦੇ ਉੱਤੇ ਤੁਸੀਂ ਬੋਲਦੇ ਆ, ਕਰਨੀ ਅਤੇ ਕਥਨੀ ਇੱਕ ਹੋ ਜਾਵੇ ਅਤੇ ਉਹਦਾ ਪ੍ਰਭਾਵ ਹੀ ਹੋਰ ਹੁੰਦਾ। ਅਤੇ ਮਹਾਂਪੁਰਸ਼ਾਂ ਤੁਸੀਂ ਜੀਵਨ ਪੜ੍ਹਿਆ, ਉਹਨਾਂ ਦਾ ਸੰਗ ਵੀ ਕੀਤਾ ਹੋਵੇਗਾ, ਅਤੇ ਉਹਨਾਂ ਦੇ ਜੀਵਨ ਤੋਂ ਪ੍ਰੇਰਣਾ ਲੈ ਕੇ ਫਿਰ ਤੁਸੀਂ ਆਪਣਾ ਜੀਵਨ ਢਾ ਲਿਆ ਕਿ ਹਾਂ ਪਹਿਲਾਂ ਗੁਰਬਾਣੀ, ਪਹਿਲਾਂ ਸਿਮਰਨ, ਬਾਅਦ ਵਿੱਚ। ਉਸ ਉਮਰ ਦੇ ਵਿੱਚ ਮੈਂ ਆਪਣੇ ਆਪ ਨੂੰ ਹੈਰਾਨ ਹਾਂ, ਜਿਸ ਉਮਰ ਦੇ ਵਿੱਚ ਨੌਜਵਾਨਾਂ ਦੇ ਹੱਥ ਵਿੱਚ ਹੋਰ ਰਸਾਲੇ ਅਤੇ ਗਜ਼ਟ ਹੁੰਦੇ ਨੇ, ਠੀਕ ਹੈ, ਮੇਰੇ ਹੱਥ ਵਿੱਚ ਉਹਨਾਂ ਦਿਨਾਂ ਦੇ ਵਿੱਚ ਡਾਕਟਰ ਸਾਹਿਬ ਭਾਈ ਵੀਰ ਸਿੰਘ ਜੀ ਦੇ ਜਿੰਨੀ ਕਾਵਿ ਸ਼ੈਲੀ, ਜਿੰਨੀ ਉਹਨਾਂ ਦੇ ਜੀਵਨ ਦਾ ਵੀ ਰੰਗ ਮੇਰੇ 'ਤੇ ਬੜਾ ਚੜਿਆ, ਬਾਬਾ ਆਦਰ ਸਿੰਘ ਮਸਤੂਆਣਾ ਸਾਹਿਬ, ਕਰਮ ਸਿੰਘ ਹੋਤੀ ਮਰਦਾਨ ਮਹਾਂਪੁਰਖ, ਸੰਤ ਬਾਬਾ ਆਨੰਦ ਸਿੰਘ ਜੀ ਦੇ ਚਾਰੇ ਦੇ ਚਾਰੇ ਭਾਗ, ਹੈਂ ਬਾਬਾ ਈਸ਼ਰ ਸਿੰਘ ਜੀ, ਇਹਨਾਂ ਨਾਲ ਫਿਰ ਸਾਂਝ ਪੈਂਦੀ ਚਲੀ ਗਈ। ਅਤੇ ਫਿਰ ਜੀਵਨ ਦੇ ਵਿੱਚ ਬੜੇ ਬੜੇ ਮਹਾਂਪੁਰਖਾਂ ਦਾ ਆਗਮਨ ਹੋ ਗਿਆ, ਆਏ ਉਹ ਹੋਰ ਹਲੂਣਾ ਦੇ ਕੇ ਚਲੇ ਗਏ। ਇਹ ਜੀਵਨ ਉਸ ਸਮੇਂ ਨਾਮ ਰੰਗ ਦੇ ਵਿੱਚ ਰੰਗਿਆ ਗਿਆ ਸੀ।
ਮੈਨੂੰ ਪਤਾ ਜੀਵਨ ਦੀਆਂ ਨਾਮ ਦੇ ਹੁਲਾਰੇ ਜਿਹੜੇ ਸਨ ਬੜੇ, ਹੁਣ ਤੇ ਲਾਈਫ ਜ਼ਿਆਦਾ ਬਿਜ਼ੀ ਹੋਣ ਕਾਰਨ ਮੈਨੂੰ ਉਸ ਚੀਜ਼ ਦੀ ਤਕਲੀਫ ਵੀ ਆਉਂਦੀ ਹੈ, ਨਾਮ ਸਿਮਰਨ ਦੇ ਵਿੱਚ ਫਰਕ ਪੈਂਦਾ। ਸੋ ਪੌਂਟਾ ਸਾਹਿਬ, ਤੁਸੀਂ ਆਪਣਾ ਇਹ ਕੀਰਤਨ ਦਾ ਜਿਹੜਾ ਉੱਥੋਂ ਸ਼ੁਰੂ ਕੀਤਾ, ਤੇ ਉੱਥੇ ਕਿੰਨੇ ਚਿਰ ਤੁਸੀਂ ਸੇਵਾ ਕੀਤੀ? ਉੱਥੋਂ ਮੈਂ 2 ਸਾਲ ਕੀਤੀ ਸੇਵਾ, ਤੇ ਉਦੋਂ ਬਾਅਦ ਫਿਰ ਮੈਂ ਫਿਰ ਮਸਤਾਨੀ ਬਿਰਤੀ ਸੀ, ਬੰਬੇ ਲੰਘ ਆਇਆ, ਫਿਰ ਇੱਥੋਂ ਫਿਰ ਮੈਨੂੰ ਬੁਲਾ ਲਿਆ। 84 ਦਾ ਦੌਰਾਨ ਆ ਗਿਆ ਜਦੋਂ ਅਟੈਕ ਹੋਇਆ, ਉਸ ਸਮੇਂ ਮੈਂ ਬੰਬੇ ਸੀ, ਤੇ ਉਸ ਦੌਰਾਨ ਫਿਰ ਸਾਰਾ ਕੁਝ ਵੇਖ ਕੇ ਹਾਲਾਤ ਥੋੜ੍ਹੇ, ਕਿਉਂਕਿ ਉਧਰੋਂ ਪੰਜਾਬ ਦੇ ਵਿੱਚੋਂ ਜਾਣ ਦਾ ਵੀ ਕਾਰਨ ਇਹ ਸੀ ਕਿਉਂਕਿ ਸਾਰਿਆਂ ਨਾਲ ਮੇਰੀ ਸਾਂਝ ਸੀ, ਜਿੰਨੇ ਵੀ ਮਹਾਂਪੁਰਖ ਬਾਬਾ ਜੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਨਾਲ ਵੀ ਸਾਰਿਆਂ ਨਾਲ, ਉਹਨਾਂ ਦੇ ਕੋਲੋਂ ਰਹਿ ਰਹਿ ਕੇ ਵੀ ਉਹਨਾਂ ਕੋਲ ਬਖਸ਼ਿਸ਼ਾਂ ਲੈਣੀਆਂ ਜਾਣਾ, ਅਤੇ ਬਾਬਾ ਜੀ ਨੇ ਤਾਂ ਮੈਨੂੰ ਉੱਦਾਂ ਹੀ ਆਸ਼ੀਰਵਾਦ ਦਿੱਤੀ ਸੀ ਵੱਡਿਆਂ ਮਹਾਂਪੁਰਖਾਂ ਨੇ, ਕਹਿਣ ਲੱਗੇ ਵੀ ਜਾਓ। ਮੈਂ ਕਿਹਾ ਜੀ ਅਸੀਂ ਗਰੀਬ ਬੱਚੇ ਹਾਂ, ਸਾਰੀ ਉਮਰ ਤਾਲੀਮ ਨਹੀਂ ਲੈ ਸਕਦੇ, ਅਤੇ ਕਿਰਪਾ ਕਰੋ ਕੋ ਉੱਦਾਂ ਹੀ। ਕਹਿੰਦੇ ਚੰਗੋ, ਫਿਰ ਉਹਨਾਂ ਨੇ ਫਿਰ ਇੱਕ ਸੇਵਾ ਲਾਈ ਸੀ, ਕਹਿੰਦੇ ਵੀ 33 ਮੂਲ ਮੰਤਰ ਦੇ ਪਾਠ ਜਾਪ ਜਿਹੜੇ ਨੇ ਮਾਲਾ, ਇਹ ਰੋਜ਼ਾਨਾ ਛੱਡ, ਹਾਂ ਰੋਜ਼ਾਨਾ ਛੱਡਣੀਆਂ ਨੇ, ਚੌਪਈ ਸਾਹਿਬ ਦੇ ਪਾਠ, ਇਸ ਤਰ੍ਹਾਂ ਸੇਵਾ ਕਾਫੀ ਲੱਗੀਆਂ। ਤੇ ਹੁਣ ਤੁਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਕੀਰਤਨ ਕਦੋਂ ਤੋਂ ਕਰ ਰਹੇ ਹੋ? ਮੈਨੂੰ ਜੀ ਹੁਣ 6 ਸਾਲ ਹੋ ਗਏ ਜੀ। 6 ਸਾਲ ਇੱਥੇ ਸੇਵਾ ਕਰਦੇ ਹਨ ਹਜ਼ੂਰੀ ਰਾਗੀ, ਕਿਉਂਕਿ ਮੇਰੀ, ਹਾਂਜੀ ਮੇਰੀ ਨਿਯੁਕਤੀ ਤਾਂ 2000 ਚ ਹੋਈ ਹੈ, ਪਰ ਮੈਂ ਜਾਂਦਾ ਨਹੀਂ ਸੀ, ਮੇਰਾ ਜ਼ਿਆਦਾ ਬੇਸ ਜੀ ਬਾਹਰ ਪ੍ਰਚਾਰ ਕਰਨ ਦਾ, ਖੁੱਲ੍ਹੇ ਪ੍ਰਚਾਰ ਕਰਨ ਦਾ, ਕਿਉਂਕਿ ਮੈਂ ਬੰਬੇ ਰਹਿ ਕੇ ਬੜਾ ਸਤਿਗੁਰਾਂ ਨੇ ਮੇਰੇ ਤੋਂ ਪ੍ਰਚਾਰ ਕਰਾਇਆ, ਹਲੂਣਾ ਦੇ ਕੇ ਬੜੇ ਅੰਮ੍ਰਿਤ ਸੰਚਾਰ ਵੀ ਕੀਤੇ ਉਹਨਾਂ ਦਿਨਾਂ ਦੇ ਵਿੱਚ, ਬੰਬੇ ਦੀ ਸੰਗਤ ਅਤੇ ਬਾਹਰ ਦੀ ਸੰਗਤ ਬੜੀ ਪ੍ਰਭਾਵਿਤ ਹੋਈ ਵੀ ਅਵਸਥਾ ਛੋਟੀ ਉਮਰ, ਪਰ ਇਹਨਾਂ ਨੇ ਪ੍ਰਚਾਰ ਦੇ ਟੀਚੇ ਬੜੇ ਬੜੇ ਵੱਡੇ ਕੀਤੇ, ਕੇਸਗੜ੍ਹ ਸਾਹਿਬ ਤੋਂ 5 ਪਿਆਰੇ ਮੰਗਾ ਕੇ, ਅਕਾਲ ਤਖ਼ਤ ਸਾਹਿਬ ਤੋਂ ਫਿਰ ਅੰਮ੍ਰਿਤ ਸੰਚਾਰ ਕੀਤੇ ਵੱਡੇ, ਸਿੱਖੀ ਦਾ ਮਾਧਿਅਮ ਮੇਰੇ ਮਨ ਅੰਦਰ ਅੱਜ ਵੀ ਉਹੀ ਚੀਜ਼ ਹੈ, ਜਿੱਥੇ ਸ਼ਬਦ ਹੈ ਨਾਲ ਗੁਰੂ ਕੇ ਸ਼ਬਦ ਦਾ ਪ੍ਰਚਾਰ, ਜੀਵਨ ਤਬਦੀਲ ਕਰਨ ਦਾ ਮਾਦਾ ਜੀਵਨ ਦੇ ਵਿੱਚ ਹੋਣਾ ਚਾਹੀਦਾ, ਜਿਸ ਤਰ੍ਹਾਂ ਮਹਾਂਪੁਰਖਾਂ ਨੇ ਦੱਸਿਆ ਬਾਣੀ ਪੜ੍ਹ ਪੜ੍ਹ ਕੇ ਜੀਵਨ ਦੇ ਅੰਦਰ ਰੰਗ ਆਵੇ। ਈਸ਼ਰ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ, ਮਹਾਂਪੁਰਖ ਜਾਂ ਬਾਬਾ ਆਨੰਦ ਸਿੰਘ ਜੀ, ਉਹਨਾਂ ਕੀਰਤਨੀਆਂ ਦਾ ਕਿਵੇਂ ਸਤਿਕਾਰ ਕਰਦੇ, ਅੰਦਰ ਨਾਮ ਕਣੀ, ਅੰਦਰ ਨਾਮ ਕਣੀ ਬਾਣੀ ਹੋਏਗੀ, ਸਤਿਗੁਰੂ ਆਪ ਸਤਿਕਾਰ ਕਰਨਗੇ। ਸੋ ਬਹੁਤ ਘੱਟ ਇਹੋ ਜਿਹੇ ਸੁਖਸ਼ੀਤ ਨੂੰ ਮਿਲਦੀਆਂ ਨੇ ਜਿਹੜੀਆਂ ਕਿ ਤੁਹਾਡੀ ਭਾਵਨਾ ਲੈ ਕੇ ਕੀਰਤਨ ਤਾਂ ਕਰੀ ਜਾਂਦੇ, ਕੀਰਤਨ ਠੀਕ ਹੈ ਸਾਰੇ, ਕਿਸੇ ਨੇ ਕਿੱਤਾ ਬਣਾਇਆ, ਕੋਈ ਉਹਨਾਂ ਲਈ ਆਪਣੀ ਉਪਜੀਵਿਕਾ ਵੀ ਹੈ, ਪਰ ਆਪਣਾ ਜੀਵਨ ਢਾਲਣਾ, ਆਪਣਾ ਜੀਵਨ, ਇਹਦੇ ਵਾਸਤੇ ਬਹੁਤ ਸਤਿਗੁਰੂ ਨੇ ਤੁਹਾਡੇ 'ਤੇ ਬਖਸ਼ਿਸ਼ ਕੀਤੀ ਹੈ, ਅਤੇ ਤੁਹਾਨੂੰ 6 ਸਾਲ ਹੋ ਗਏ ਨੇ ਇੱਥੇ ਇਸ ਵੇਲੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਰੋਜ਼ਾਨਾ ਜਾ ਕੇ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਬੈਠ ਕੇ, ਕਿਤਨੇ ਤੁਸੀਂ ਸੁਭਾਗੇ ਹੋ, ਚੰਗੇ ਕਰਮਾਂ ਵਾਲੇ, ਕਿ ਤੁਸੀਂ ਆਪ ਹੀ ਦੱਸ ਦਿੱਤੀ ਉਹ ਪੰਕਤੀ, ਹਮ ਰੋਲਤੇ ਫਿਰਤੇ, ਕਿੱਥੋਂ ਚੱਲੇ ਸੀ, ਇਸ ਵੇਲੇ ਕਿੱਥੇ ਬੈਠੇ ਹੋ? ਮੈਂ ਜੀ ਅੰਮ੍ਰਿਤ ਵੇਲੇ ਕੀਰਤਨ ਕਰਕੇ ਨਾਸਾ ਦੀ ਵਾਰ ਦਾ ਅਤੇ ਬਾਹਰ ਨਿਕਲਿਆ, ਉਹਨਾਂ ਨੇ ਚਿੱਟਾ ਜਿਹਾ ਪਰਨਾ ਬੰਨਿਆ, ਇੱਕ ਮਹਾਂਪੁਰਖ ਆਇਆ, ਮਹਾਂਪੁਰਖ ਹੀ ਕਹਾਂਗਾ ਮੈਂ, ਤਾਂ ਮੈਨੂੰ ਮੁੜ ਕੇ ਦਰਸ਼ਨ ਨਹੀਂ ਹੋਏ, ਅਤੇ ਚਿੱਟੇ ਸਫੇਦ ਦਾੜੇ ਵਾਲਾ ਮੈਨੂੰ ਕਹਿੰਦਾ, ਕਹਿੰਦਾ ਵੀ ਇੱਥੇ ਗਿਆਨੀ ਜੀ ਤੁਸੀਂ ਕੀਰਤਨ ਕਰਦੇ ਹੋ? ਮੈਂ ਕਿਹਾ ਹਾਂਜੀ। ਕਹਿੰਦਾ ਮੈਂ ਕੀਰਤਨ ਸਾਰਾ ਸੁਣਿਆ, ਤੁਸੀਂ ਦੱਸੋ ਵੀ ਕਿਹੜੀ ਮਿਹਨਤ ਨਾਲ ਆਏ ਹੋ, ਕਿੰਨੀ ਕੁ ਮਿਹਨਤ ਕੀਤੀ ਹੈ? ਅਤੇ ਮੈਂ ਕਿਹਾ ਜੀ ਮੈਂ ਮਿਹਨਤ ਨਾਲ ਇਹ ਦਰ ਨਹੀਂ ਮਿਲਦਾ, ਲਿਆਕਤ ਨਾਲ ਮੈਂ ਕਿਹਾ ਦਰ ਮਿਲਦਾ ਹੀ ਨਹੀਂ, ਨਾ ਮੇਰੇ ਅੰਦਰ ਕੋਈ ਲਿਆਕਤ ਹੈ, ਨਾ ਮੇਰੇ ਅੰਦਰ ਕੋਈ ਇਲਮ ਹੈ, ਮੈਂ ਤਾਂ ਆਪਣੇ ਆਪ ਨੂੰ ਕੀਰਤਨ ਕਰਦੇ ਹਾਂ ਕਈ ਵਾਰੀ, ਮੈਂ ਕਿਹਾ ਮੈਂ ਸੋਚਣਾ ਵੀ ਸੱਚੇ ਪਾਤਸ਼ਾਹ ਵੀ ਮੇਰੇ 'ਤੇ ਕਰਮ ਇਹੋ ਜਿਹੇ ਹੈ ਨਹੀਂ, ਇਹ ਤੇਰੀ ਮਿਹਰ ਹੈ, ਤੂੰ ਮੈਨੂੰ ਆਪਣੀ ਗੋਦੀ 'ਚ ਬਿਠਾ ਕੇ ਕੀਰਤਨ ਕਰਾ ਰਿਹਾ, ਪਤਾ ਨਹੀਂ ਤੇਰਾ ਕਿੰਨੀ ਕਿਹੜੇ ਜਨਮ ਦਾ ਕਰਮ ਹੈਗਾ, ਤੂੰ ਬਖਸ਼ਿਸ਼ ਕਰ ਰਿਹਾ, ਮਿਹਰ ਕਰ ਰਿਹਾ, ਸਾਨੂੰ ਇੱਥੇ ਬਿਠਾਇਆ, ਅਤੇ ਉਹਨੇ ਮੇਰੇ ਸਿਰ ਦੇ ਉੱਪਰ ਹੱਥ ਰੱਖ ਕੇ ਕਹਿੰਦੇ ਬੇਟਾ ਬਹੁਤ ਵੱਡੀ ਜਗ੍ਹਾ 'ਤੇ ਪਹੁੰਚਿਆ, ਵੀ ਇਹ ਜਿਹੜੀ ਗੱਲ ਕਹੀ ਹੈ ਤੇਰੇ ਅੰਦਰ ਕੁਝ ਹੈ, ਵਾਕਿਆ ਹੀ ਕਹਿੰਦੇ ਕਹਿੰਦੇ ਇੱਕ ਜਨਮ ਦੀ ਨਹੀਂ, ਇਹ ਅਨੇਕਾਂ ਜਨਮ ਦੀ ਸੋਝੀ ਹੈ, ਉਹਨਾਂ ਇੱਕ ਗੱਲ ਕਹੀ ਵੀ ਪੂਰਵ ਜਨਮ ਹਮ ਤੁਮਰੇ ਸੇਵਕ ਅਬ ਤੋ ਮਿਟਿਆ ਨਾ ਜਾਏ। ਸੱਚਮੁੱਚ ਹੀ ਉੱਥੇ ਬੈਠ ਕੇ ਕੀਰਤਨ ਕਰਨਾ, ਨਹੀਂ ਤਾਂ ਸੰਗਤਾਂ ਕੀ ਲੱਖਾਂ ਇਤਦਾਦ ਵਿੱਚ ਸਿੱਖ ਬੈਠੇ ਨੇ, ਦਰਸ਼ਨ ਵਾਸਤੇ ਤਰਸਦੇ ਨੇ ਉੱਥੇ ਜਾ ਕੇ, ਵੀ ਦਰਸ਼ਨ ਗੁਰੂ ਦੇ ਕਰੀਏ, ਗੁਰੂ ਰਾਮਦਾਸ ਸਾਹਿਬ ਜੀ ਦੇ, ਅਤੇ ਤੁਸੀਂ ਸੁਭਾਗੇ ਹੋ ਜਿਹਦੀ ਉਹਦੀ ਗੋਦ ਵਿੱਚ ਬੈਠ ਕੇ ਗੁਣ ਗਾਉਂਦੇ ਹੋ। ਅਤੇ ਭਾਈ ਸਾਹਿਬ ਜੀ, ਮੈਂ ਕਿਉਂਕਿ ਆਪਣੇ ਕੋਲ ਆਪਾਂ ਅਗਾਂਹ ਚੱਲੀਏ ਥੋੜ੍ਹਾ ਜਿਹਾ,
कीर्तन करदे आं, थोड़ा जिहा सानूं ब्रीफली दसो कीर्तन की मर्यादा सचखंड श्री हरिमंदर साहब विच जदों रागी जी साहब बदलदा, कीर्तन की मर्यादा की है रागी जी दी? जी जदों श्री हरिमंदर साहब दे विच आपां कीर्तन करीदा, पहली ड्यूटी साडी शुरू होंदी 3 पहरे दी। तीन पहरे दी अज गर्मियां दे विच शुरू हो जाणी है 2 तों 3 अमृत वेला, इहनूं देवतियां दा पहर कहिंदे ने। ਜਦੋਂ 3 ਪਹਿਰੇ ਦੀ ਡਿਊਟੀ ਸ਼ੁਰੂ ਕਰਨੀ ਹੈ ਉਸ ਸਮੇਂ ਅਸੀਂ ਅੰਮ੍ਰਿਤ ਵੇਲੇ ਦੇ ਰਾਗ ਨੂੰ ਅਲਾਪ ਕੇ, ਪ੍ਰਭਾਤੀ ਹੋ ਗਿਆ, ਭੈਰੋਂ ਹੋ ਗਿਆ, ਕੋਈ ਵੀ ਰਾਗ, ਅਤੇ ਅੰਮ੍ਰਿਤ ਵੇਲੇ ਦੇ ਸ਼ਬਦਾਂ ਦੇ ਮੁੱਖ ਬੰਦ ਤੋਂ ਸ਼ੁਰੂ ਕਰੀਦਾ। ਅਤੇ ਅੰਮ੍ਰਿਤ ਵੇਲੇ ਦੇ ਜਿੰਨੇ ਸ਼ਬਦ ਨੇ ਜਾਂ ਭਾਈ ਗੁਰਦਾਸ ਸਾਹਿਬ ਦੇ, ਬਾਬਾ ਫਰੀਦ ਸਾਹਿਬ ਦੇ, ਸਤਿਗੁਰਾਂ ਦੇ, ਪਹਿਲਾਂ ਇੱਕ ਰਾਗ ਦੇ ਅੰਦਰ ਸ਼ਬਦ ਪੜ੍ਹਨਾ, ਸੱਚੇ ਪਾਤਸ਼ਾਹ ਦੇ ਸਮਰਪਿਤ ਹੋ ਕੇ ਜੋ ਮਰਿਆਦਾ, ਤਾਲ ਦੀ ਕੋਈ ਬੰਦਿਸ਼ ਨਹੀਂ, ਤਾਲ ਕੋਈ ਵੀ ਪੜ੍ਹ ਸਕਦੇ ਹੋ ਤੁਸੀਂ, ਤੁਹਾਡੀ ਆਪਣੀ ਆਪਣੀ ਉਹ ਲਿਆਕਤ ਹੈ, ਜਿਵੇਂ ਜਿਵੇਂ ਤੁਸੀਂ ਉਸਤਾਦਾਂ ਪਾਸੋਂ ਸਿੱਖੇ ਹੋ ਜਾਂ ਤੁਹਾਡੀ ਆਪਣੀ ਤਾਲੀਮ ਹੈ। ਅਤੇ ਇੱਕ ਰਾਗ 10 ਜਾਂ 15 ਮਿੰਟ ਦਾ ਸ਼ਬਦ, ਉਦੋਂ ਬਾਅਦ ਫਿਰ ਅੱਧਾ ਪੌਣਾ ਘੰਟਾ, ਜਿਹੜਾ ਪੌਣਾ ਘੰਟਾ ਬਾਕੀ ਬਚਦਾ, ਪੌਣੇ ਘੰਟੇ ਦੇ ਅੰਦਰ ਤੁਸੀਂ ਜਿੰਨੇ ਸ਼ਬਦ ਲਾਓ ਤੁਹਾਡੀ ਆਪਣੀ ਮਰਜ਼ੀ ਹੈ, 3 ਪਹਿਰੇ ਦਾ। ਉਦੋਂ ਬਾਅਦ ਆਸਾ ਦੀ ਵਾਰ ਆ ਜਾਂਦੀ, ਉਸ ਦੇ ਵਿੱਚ ਆਸਾ ਦੀ ਵਾਰ ਦੇ ਵਿੱਚ ਅਨੇਕਾਂ ਰਾਗ ਤਬਦੀਲ ਕਰਕੇ ਅਸੀਂ ਇੱਕ ਵਰਨਮਾਲਾ ਜਾਂ ਰਾਗਮਾਲਾ ਤਿਆਰ ਕਰਕੇ ਆਸਾ ਦੀ ਵਾਰ 'ਚ ਗਾਉਂਦੇ ਹਾਂ। ਅਤੇ ਉਸ ਤੋਂ ਬਾਅਦ ਬਿਲਾਵਲ ਦੀ ਚੌਂਕੀ ਰਾਗ ਬਿਲਾਵਲ ਤੋਂ ਸ਼ੁਰੂ ਕਰਨੀ, ਉਹ ਸ਼ੁਰੂ ਹੁੰਦੀ ਅੱਜ ਕੱਲ੍ਹ 6:15 ਸ਼ੁਰੂ ਹੋ ਜਾਂਦੀ, 6 ਵਜੇ ਭੋਗ ਪੈ ਜਾਂਦਾ। ਹਾਂਜੀ, 6:30 ਤੋਂ ਲੈ ਕੇ 7:30 ਤੱਕ ਇਸ ਤਰ੍ਹਾਂ ਡਿਊਟੀਆਂ ਚੱਲਦੀਆਂ ਜਾਂਦੀਆਂ ਨੇ। ਬਿਲਾਵਲ ਦਾ ਪੜ੍ਹ ਲੈਂਦੇ ਨੇ ਕਈ ਸ਼ਬਦ, ਕੋਈ ਗੁਜਰੀ ਦਾ, ਪਰ ਚੌਂਕੀ ਉਹ ਬਿਲਾਵਲ ਦੀ ਕਵਾਉਂਦੀ ਹੈ। ਅਤੇ ਰਾਗੀ ਸਿੰਘ ਜਦੋਂ ਸ਼ੁਰੂ ਕਰਦਾ ਕੀਰਤਨ, ਕੋਈ ਵੀ ਆਏਗਾ ਆਪਣੀ ਆਪਣੀ ਵਿਦ ਮੁਤਾਬਕ ਰਾਗ ਬਿਲਾਵਲ ਗਾ ਲਏ ਜਾਂ ਗੁਜਰੀ ਰਾਗ ਗਾ ਲਏ, ਟੋਡੀ ਗਾ ਲਏ, ਅੰਮ੍ਰਿਤ ਵੇਲੇ ਨਾਲ ਸੰਬੰਧ ਰੱਖਣ ਵਾਲੇ ਉਸ ਤੋਂ, ਪਰ ਮਰਿਆਦਾ ਇਹੀ ਹੈ ਬਿਲਾਵਲ ਦੀ ਚੌਂਕੀ, ਫਿਰ ਆਨੰਦ ਦੀ ਚੌਂਕੀ। ਇਸ ਤਰ੍ਹਾਂ ਸਾਰਾ ਦਿਨ ਚੌਂਕੀਆਂ ਚੱਲਦੀਆਂ ਜਾਂਦੀਆਂ ਨੇ। ਪਹਿਲੀ ਜਿਹੜੀ ਹੈ ਨਾ ਮਰਿਆਦਾ ਇਹ ਹੈ ਕਿ ਜਦੋਂ ਮਹਾਰਾਜ ਸਾਹਿਬ ਜੀ ਦੀ ਹਜ਼ੂਰੀ ਵਿੱਚ ਬਹਿਣਾ, ਮੰਗਲ ਕਰਕੇ ਬਿਲੰਬਤ ਲੈ ਦੇ ਵਿੱਚ, ਉਸ ਤੋਂ ਬਾਅਦ ਇੱਕ ਸ਼ਬਦ ਜਿਹੜਾ ਹੈ ਰਾਗ ਵਿੱਚ ਪੜ੍ਹਨਾ। ਇਹ ਸੰਪੂਰਨਤਾ ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸ਼ਾਹ ਹਾਂ ਪਾਤਸ਼ਾਹ, ਨੇਚਲ ਚੌਰ ਛੱਤ। ਸੋ ਇਹ ਮਰਿਆਦਾ ਹੈ ਰਾਗ ਦਰਬਾਰ ਦੀ, ਸੱਚਖੰਡ ਦਰਬਾਰ ਦੀ, ਜਾਂ ਗੁਰੂ ਘਰ ਦੇ ਵਿੱਚ ਵੀ ਜਦੋਂ ਕਿਸੇ ਨੇ ਕੀਰਤਨ ਕਰਨਾ ਸ਼ੁਰੂ, ਰਾਗ ਅਤੇ ਤਾਲ ਦੀ ਗੱਲ, ਕਿਉਂਕਿ ਗੁਰੂ ਸਾਹਿਬ ਨੇ ਕਤੀਆਂ ਰਾਗਾਂ ਦੇ ਵਿੱਚ ਮਹਾਨ ਜਹਾਜ਼ ਤਿਆਰ ਕੀਤਾ। ਅਤੇ ਜੇ ਅਸੀਂ ਰਾਗ ਦੀ ਗੱਲ ਨਹੀਂ ਕਰਦੇ, ਅੱਜ ਕੱਲ੍ਹ ਸੁਣਿਆ ਜਾਂਦਾ ਜੀ ਸੰਗਤ ਹੈ ਨਹੀਂ ਸੁਣਦੀ, ਜੇ ਅਸੀਂ ਸੰਗਤ ਨੂੰ ਸੁਣਾਈਏ ਤਾਂ ਸੁਣੇਗੀ ਨਾ। ਬਿਲਕੁਲ, ਹਾਂ, ਸੋਤੇ ਤਾਂ ਪੈਦਾ ਹੁੰਦੇ ਨੇ। ਮੈਨੂੰ ਚੇਤੇ ਇੱਥੇ ਐਸੇ ਦਰਬਾਰ ਦੇ ਵਿੱਚ ਮਸਕੀਨ ਜੀ ਸਨ, ਉਹਨਾਂ ਦੇ ਨਾਲ ਮੈਨੂੰ ਵਿਸਰ ਗਿਆ, ਚਰਨਜੀਤ ਸਿੰਘ ਸੈਸੀ ਇੱਧਰੋਂ ਕਸ਼ਮੀਰ ਤੋਂ, ਪੁਨੇ ਸਾਹਿਬ ਤੋਂ ਇੱਧਰੋਂ ਰਾਗੀ, ਉਹ ਕਹਿੰਦਾ ਸੀ ਮੈਂ ਪੜ੍ਹਨੀ ਪੜਤਾਲਾਂ, ਮੈਂ ਕੀਰਤਨ ਇਹ ਗਾਨਾ ਸੁਣੇ ਜਾਂ ਨਾ ਸੁਣੇ। ਇੱਕ ਹਫ਼ਤਾ ਉਹਨਾਂ ਕੀਰਤਨ ਕੀਤਾ ਅਤੇ ਦਰਬਾਰ ਭਰਨ ਲੱਗ ਪਿਆ। ਭਾਵ ਇਹ ਕਿ ਜੇ ਅਸੀਂ ਸੁਣਨ ਵਾਲੇ ਹੋਈਏ ਸੋਤੇ ਬਣ ਜਾਂਦੇ ਨੇ। ਦੇਖੋ ਜੀ, ਹੁਣ ਆਪਾਂ ਦਰਬਾਰ ਸਾਹਿਬ ਤੋਂ ਕੀਰਤਨ ਸੁਣਦੇ ਹਾਂ ਅਤੇ ਰਾਗ 'ਤੇ ਪੜ੍ਹਦੇ ਹਾਂ, ਉੱਥੇ ਵੀ ਸਾਰੇ ਅਤੇ ਸੰਗਤ ਸੁਣਦੀ ਹੈ। ਇਹ ਤਾਂ ਮਤਲਬ ਇੱਕ ਆਪਣੀ ਕੀ ਕਹਿ ਲਈਏ ਵੀ ਆਪਾਂ ਮਤਲਬ ਸਟਾਈਲ ਕੁਝ ਹੋਰ ਹਿਸਾਬ ਦਾ ਸ਼ੁਰੂ ਕਰ ਲਿਆ। ਸਾਰੇ ਰਾਗੀ ਸਿੰਘਾਂ ਨੂੰ, ਜਿੰਨੇ ਵੀ ਜਿੰਨੇ ਬੱਚੇ ਨੇ ਜਾਂ ਜਿਹੜੇ ਕੀਰਤਨ ਸਿੱਖ ਰਹੇ ਨੇ, ਸਾਰਿਆਂ ਨੂੰ ਹਦਾਇਤ ਤਾਂ ਇਹੀ ਹੈ ਵੀ 1-5 ਮਿੰਟ ਨਾਲ ਕੁਝ ਵੀ ਨਹੀਂ ਵਿਗੜਦਾ। 5 ਮਿੰਟ ਦਾ ਰਾਗ ਪੜ੍ਹ ਲਓ, ਰਾਗ ਨਾਲ ਇੱਕ ਤਾਂ ਗਲਾ ਤੁਹਾਡਾ ਜਿਹੜਾ ਉਹ ਬੇਸ ਵੱਜ ਜਾਂਦਾ ਸੁਰਾਂ ਦਾ ਵੀ ਕਿੱਥੇ ਤੱਕ ਜਾਂਦਾ ਕੀ ਕਰ ਰਿਹਾ। ਰਾਗ ਪੜ੍ਹਨਾ ਇਹ ਤੁਹਾਡਾ ਇੱਕ ਮਰਿਆਦਾ ਜੀਵਨ ਦੀ ਬਣਨੀ ਚਾਹੀਦੀ ਹੈ। ਬਾਕੀ ਤਾਂ ਗਾਣੇ ਸਟਾਈਲ ਕੀਰਤਨ ਜਿਹੜਾ ਉਹ ਫਿਰ ਇਹ ਨਹੀਂ ਵੀ ਬਹਿੰਦਿਆਂ ਵੀ ਇੱਕਦਮ ਸ਼ੁਰੂ ਕਰਦੇ ਹੋ। ਚਲੋ ਬਈ, ਇਸ ਅੱਜ ਕੱਲ੍ਹ ਸਟਾਈਲ ਬਣਦਾ ਜਾ ਰਿਹਾ। ਤੁਹਾਡੇ ਜੀਵਨ ਵੱਲ ਆਈਏ, ਤੁਹਾਡਾ ਭਾਈ ਸਾਹਿਬ ਜੀ, ਤੁਹਾਡਾ ਪਰਿਵਾਰ ਆਪਣਾ, ਕਿੰਨੇ ਬੱਚੇ ਨੇ? ਮੇਰੇ ਜੀ 3 ਬੱਚੇ ਨੇ, ਵੱਡਾ ਬੇਟਾ ਇੱਥੇ ਲਿਸਟਰ ਰਹਿੰਦਾ, ਅਤੇ ਛੋਟਾ ਬੇਟਾ ਜਿਹੜਾ ਉਹਨੇ ਮਤਲਬ ਕੋਰਸ ਕੀਤੇ, ਪੜ੍ਹਾਈ ਬੜੀ ਕੀਤੀ ਉਹਨੇ, ਅਤੇ ਉਸ ਤੋਂ ਬਾਅਦ ਉਹ ਝੁਕਾ ਇਸ ਪਾਸੇ ਆ ਗਿਆ ਵੀ ਕੀਰਤਨ ਵਾਲੇ ਪਾਸੇ। ਅੱਛਾ, ਤੁਹਾਡਾ ਗਬਲਾ ਬੇਟਾ? ਛੋਟਾ ਜੀ, ਸਾਰਿਆਂ ਨੂੰ। ਉਹ ਤੋਂ ਵੱਡੀ ਬੇਟੀ ਹੈ, ਉਹ ਵੀ ਉਹ ਫਿਰ ਬੰਬਈ ਰਹਿੰਦੀ, ਉਹ ਪੜ੍ਹਾਈ ਉਹਨੇ ਕੀਤੀ ਹੈ ਬੈਂਕਿੰਗ ਦੀ ਜਾਂ ਹੋਰ ਕੋਈ ਸਰਵਿਸ ਜਿਹੜੀ ਹੈ, ਅੱਜ ਕੱਲ੍ਹ ਥੋੜ੍ਹੀ ਸਟੋਪ ਹੈ। ਸੋ ਤੁਹਾਡਾ ਛੋਟਾ ਬੇਟਾ ਕੀਰਤਨ ਵਿੱਚ ਕੀ ਪ੍ਰੋਫੈਸ਼ਨਲ ਕੀਰਤਨੀ ਬਣ ਗਿਆ ਜਾਂ ਆਪਣੇ ਕੰਮ ਵੀ ਕਰਦਾ? ਅਤੇ
ਨਹੀਂ ਪ੍ਰੋਫੈਸ਼ਨਲੀ ਹੈ ਜਥਾ ਉਹਦਾ ਆਪਣਾ ਹਾਂਜੀ ਕੀ ਨਾਮ ਹੈ ਭਾਈ ਸਿਮਰਨਜੀਤ ਸਿੰਘ ਜੀ ਸਿਮਰਨਜੀਤ ਸਿੰਘ ਜੀ ਹਾਂਜੀ ਕਿੱਥੇ ਸੇ ਉਹ ਅੱਜ ਕੱਲ੍ਹ ਇਸ ਵਕਤ ਇਸ ਟਾਈਮ ਬੰਬੇ ਨੇ ਪਹਿਲਾਂ ਮੇਰੇ ਨਾਲ ਹੁੰਦੇ ਸੀ ਦਰਬਾਰ ਸਾਹਿਬ ਹੀ ਅੱਛਾ ਤੇ ਦਰਬਾਰ ਸਾਹਿਬ ਪਿੱਛੇ ਮੇਰੇ ਨਾਲ ਸਾਜ ਵਜਾਉਂਦੇ ਸਨ ਸੋ ਠੀਕ ਹੈ ਕਿ ਹਾਂਜੀ ਪਿਤਾ ਪੁਰਖ ਦਾ ਇਹ ਜਾਨਾ ਜਿਹੜਾ ਸੀ ਮੈਂਡੋਲੀਅਨ ਤੇ ਉਹਨੂੰ ਸਰਵਿਸ ਮਿਲੀ ਵੀ ਉਹ ਤਿੰਨ ਜਗ੍ਹਾ ਚਾਰ ਜਗ੍ਹਾ ਗਿਆ ਵੀ ਮਤਲਬ ਬੈਂਕ ਦੇ ਵਿੱਚ ਵੀ ਉਹਨੇ ਮਿਲ ਗਈ ਨੌਕਰੀ ਉਹਨੂੰ ਏਅਰਪੋਰਟ ਤੇ ਵੀ ਲੱਗਿਆ ਤੇ ਮਤਲਬ ਕਿਸੇ ਨੇ ਸਵਾਲ ਇਸ ਤਰ੍ਹਾਂ ਹੀ ਕੀਤਾ ਵੀ ਕਿਰਪਾਨ ਤੋਂ ਉਹ ਥੋੜਾ ਮਤਲਬ ਵੀਰ ਰਸ ਵਾਲੇ ਬੱਚੇ ਨੇ ਕਿਉਂਕਿ ਉੱਥੇ ਸਾਰੇ ਬੰਬੇ ਸਾਡੇ ਚ ਨੌਜਵਾਨਾਂ ਦਾ ਇੱਕ ਜਥਾ ਬਣਿਆ ਇਹ ਸਾਰੇ ਮੋਢੀ ਨੇ ਉਹਨੇ ਕਿਹਾ ਕਿਰਪਾਨ ਲਾ ਦਿਓ ਉਹਨੇ ਅੱਗੋਂ ਜਵਾਬ ਮਤਲਬ ਹੋਰ ਹਿਸਾਬ ਦੇ ਵੀ ਕੇਸ ਦੇ ਵੀ ਕੇਸਾਂ ਦੀ ਵੀ ਗੱਲਬਾਤ ਕੀਤੀ ਉਹ ਕਹਿਣ ਲੱਗੇ ਤੁਸੀਂ ਕੀ ਜਾਣਦੇ ਉਹਨੇ ਸਮਝਾਇਆ ਵੀ ਅਸੀਂ ਨਹੀਂ ਉਤਾਰ ਸਕਦੇ ਨਾ ਕੇਸ ਤੇ ਨਾ ਕਿਰਪਾਨ ਮੈਂ ਨੌਕਰੀ ਤੁਹਾਡੀ ਠੁਕਰਾਨਾ ਮੈਂ ਨਹੀਂ ਹਾਂਜੀ ਤੇ ਉਹ ਛੱਡ ਕੇ ਆ ਗਿਆ ਉਸ ਦੌਰਾਨ ਫਿਰ ਉਹ ਆਇਆ ਸੀ ਬੰਬੇ ਦੇ ਅੰਦਰ ਰਾਮ ਰਹੀਮ ਤੇ ਜਦੋਂ ਨੌਜਵਾਨਾਂ ਦੇ ਉੱਪਰ ਕਹਿਰ ਟੁੱਟਿਆ ਇਹ ਆਗੂ ਸਨ ਇਹਨਾਂ ਸਾਰੇ ਬੱਚਿਆਂ ਨੂੰ ਬਹੁਤ ਜ਼ਿਆਦਾ ਫਿਰ ਉਹਨਾਂ ਮਾਰਿਆ ਕੁੱਟਿਆ ਪੁਲਿਸ ਨੇ ਤਸ਼ੱਦਦ ਕਾਫੀ ਕੀਤਾ ਉਸ ਦੌਰਾਨ ਫਿਰ ਇਹਨੂੰ ਮੈਂ ਇੱਥੋਂ ਬੰਬੇ ਲੈ ਗਿਆ ਦਰਬਾਰ ਸਾਹਿਬ ਨਾਲ ਹੀ ਕਾਫੀ ਸਿਰ ਇਹਨੇ ਫਿਰ ਮੇਰੇ ਨਾਲ ਡੇਢ ਕੁ ਸਾਲ ਇਹਨੇ ਸੇਵਾ ਕੀਤੀ ਹੈ ਪਿੱਛੇ ਰਹਿ ਕੇ ਕੀਰਤਨ ਤੇ ਮਤਲਬ ਮੰਡੋਲੀਅਨ ਦੀ ਸੇਵਾ ਸੁਰਮੰਡਲ ਦੀ ਤਾਲ ਇਸ ਤਰ੍ਹਾਂ ਮਤਲਬ ਸੇਵਾ ਕਰਦਾ ਰਿਹਾ ਕੁਝ ਉੱਥੋਂ ਫਿਰ ਬੰਬੇੋਂ ਆਇਆ ਮੈਂ ਕਿਹਾ ਵੀ ਚੱਲ ਤੂੰ ਕਹਿੰਦਾ ਠੰਡ ਹੈ ਇੱਥੇ ਤੇ ਮੈਨੂੰ ਤਾਂ ਦੱਸਦਾ ਨਹੀਂ ਸੀ ਜਦੋਂ ਇੱਥੇ ਆਇਆ ਤੇ ਇੱਥੋਂ ਫਿਰ ਗਿਆ ਨਹੀਂ ਮੈਂ ਕਿਹਾ ਕੀ ਗੱਲ ਬਣੀ ਕਹਿੰਦਾ ਵੀ ਮੈਨੂੰ ਮਾਹੌਲ ਨਹੀਂ ਚੰਗਾ ਲੱਗਾ ਚਲੋ ਠੀਕ ਹੈ ਆਪਣੇ ਨੌਜਵਾਨਾਂ ਦੇ ਵਿੱਚ ਥੋੜ੍ਹਾ ਜਜ਼ਬਾਤ ਵੀ ਹੁੰਦਾ ਹੈ ਹੋਣਾ ਚਾਹੀਦਾ ਵੀ ਹੈ ਅਤੇ ਕੀਰਤਨ ਦੀ ਪਰੰਪਰਾ ਉਹਨਾਂ ਜਾਰੀ ਰੱਖੀ ਭਾਈ ਸਾਹਿਬ ਜੀ ਆਪਾਂ ਸਮਾਪਤੀ ਵੱਲ ਆਈਏ ਅਖੀਰ ਤੇ ਤੁਸੀਂ ਦੱਸੋ ਤੁਹਾਡਾ ਇਹ ਸਾਰਾ ਸਫ਼ਰ ਤੈਅ ਕਰਦੇ ਹਾਂ ਇਸ ਵੇਲੇ ਤੁਸੀਂ ਦਰਬਾਰ ਸਾਹਿਬ ਦੀ ਸੇਵਾ ਵੀ ਕਰ ਰਹੇ ਹੋ ਕਦੀ ਤੁਸੀਂ ਜਿਹੜਾ ਇਹ ਮਾਰਗ ਚੁਣਿਆ ਇਹ ਤੋਂ ਨਿਰਾਸ਼ਤਾ ਵੀ ਹੋਈ ਹੈ ਕਿ ਸੰਗਤ ਨੇ ਤੁਹਾਨੂੰ ਪੂਰਾ ਸਤਿਕਾਰ ਦਿੱਤਾ ਹੈ ਜਾਂ ਤੁਸੀਂ ਫੀਲ ਕਰਦੇ ਹੋ ਕਿ ਨਹੀਂ ਦੇਖੋ ਬਰਾਬਰ ਜਿਹਾ ਹੋ ਜਾਂਦਾ ਕਈ ਵਾਰੀ ਜਗ੍ਹਾ ਜੇ ਕਿਸੇ ਜਗ੍ਹਾ ਤੇ ਨਿਰਾਦਰ ਹੋਇਆ ਦੂਜੀ ਜਗ੍ਹਾ ਤੇ ਓਨਾ ਹੀ ਅਦਬ ਮਿਲ ਜਾਂਦਾ ਜਿਸ ਜਗ੍ਹਾ ਤੇ ਨਿਰਾਦਰ ਹੋਇਆ ਉਹ ਨਿਰਾਦਰ ਤੁਹਾਨੂੰ ਕੁਝ ਸਿਖਾ ਕੇ ਅੱਗੇ ਤੋਰਦਾ ਨਿਰਾਦਰੀ ਕਿਉਂ ਹੋਈ ਤੇ ਜਿਸ ਜਗ੍ਹਾ ਤੇ ਸਤਿਕਾਰ ਜ਼ਿਆਦਾ ਹੁੰਦਾ ਉਹ ਜਗ੍ਹਾ ਤੇ ਆਦਮੀ ਸਟਾਪ ਹੋ ਜਾਂਦਾ ਤੁਰਦਾ ਨਹੀਂ ਕਿ ਉਹ ਅਦਬ ਮਿਲ ਗਿਆ ਹੁਣ ਅੱਗੇ ਜਾਣ ਦਾ ਰਾਹ ਨਹੀਂ ਮਿਲਿਆ ਹਾਂਜੀ ਠੋਕਰ ਲੱਗਦੀ ਰਹੇ ਹਾਂਜੀ ਤੁਰਦਾ ਰਹਿੰਦਾ ਬਸ ਜੀ ਜੀਵਨ ਦੇ ਅੰਦਰ ਇਹ ਦੋਨੋਂ ਪੱਖ ਕਿਉਂਕਿ ਜੇ ਕਦਮ ਨੇ ਸਾਡੇ ਪੈਰ ਨੇ ਦੋ ਇਸੇ ਤਰ੍ਹਾਂ ਦੁੱਖ ਤੇ ਸੁੱਖ ਦੀ ਜੇ ਕਿਸੇ ਨੇ ਮਾਰ ਨਹੀਂ ਖਾਧੀ ਉਹਨੂੰ ਸੁੱਖ ਵੀ ਪ੍ਰਤੀਤ ਹੁੰਦਾ ਦੁੱਖ ਵੀ ਪ੍ਰਤੀਤ ਨਹੀਂ ਹੁੰਦਾ ਪਰ ਇੰਨੀ ਜ਼ਿਆਦਾ ਕੋਈ ਸਟਰਗਲ ਮਤਲਬ ਸੰਗਤ ਵੱਲੋਂ ਕੋਈ ਕਿਸੇ ਜਗ੍ਹਾ ਨਹੀਂ ਆਈ ਆਈ ਹੈ ਕਈ ਜਗ੍ਹਾ ਤੇ ਉਸ ਚੀਜ਼ ਨੂੰ ਫਿਰ ਅਗਲੀ ਵਾਰੀ ਉਹਨਾਂ ਨੇ ਕਵਰ ਕਰ ਲਿਆ ਤੁਸੀਂ ਸੰਤੁਸ਼ਟ ਹੋ ਇਸ ਮਾਰਗ ਤੋਂ ਤੇ ਸਿੱਖ ਚੈਨਲ 'ਚ ਤੁਸੀਂ ਇਹਨੂੰ ਬਚਦੇ ਆ ਰਹੇ ਹੋ ਆਪਣੀ ਚੌਥੀ ਐਨਵਰਸਰੀ ਵਿਸਾਖੀ 'ਤੇ ਮਨਾਉਣ ਜਾ ਰਿਹਾ ਚਾਰ ਸਾਲ ਹੋ ਗਏ ਨੇ ਅਤੇ ਇਹ ਕੀਰਤਨ ਸਾਡੀ ਇੱਛਾ ਹੁੰਦੀ ਹੈ ਕਿ ਰਾਗੀ ਢਾਡੀ ਜੋ ਵੀ ਆਉਣ ਜਿਹੜੇ ਪ੍ਰਚਾਰ ਕਰਦੇ ਉਹਨਾਂ ਨੂੰ ਅਸੀਂ ਕਵਰ ਕਰੀਏ ਤੁਹਾਡਾ ਵੀ ਪ੍ਰੋਗਰਾਮ ਕਵਰ ਕਰਦੇ ਨੇ ਤੁਸੀਂ ਇਹਦੇ ਕੀ ਸੁਨੇਹਾ ਸੰਗਤਾਂ ਨੂੰ ਦੇਣਾ ਚਾਹੋਗੇ ਸਿੱਖ ਚੈਨਲ ਵਾਲਿਆਂ ਦੀ ਜਿਹੜੀ ਸੇਵਾ ਹੈ ਨਾ ਕਿਉਂਕਿ ਮੈਂ ਤਕਰੀਬਨ ਅਸੀਂ ਇੰਡੀਆ ਦੇ ਵਿੱਚ ਕੀਰਤਨ ਕਰਨੇ ਹਾਂ ਹਰ ਚੌਥੇ ਕੀਰਤਨ ਦਰਬਾਰ ਦੇ ਵਿੱਚ ਇਹਨਾਂ ਦੀ ਲੱਗੇ ਹੁੰਦੇ ਨੇ ਕੈਮਰੇ ਅਤੇ ਇਹ ਕਵਰ ਕਰ ਰਹੇ ਹੁੰਦੇ ਨੇ ਮੈਨੂੰ ਫੋਨ ਚਲੇ ਜਾਂਦੇ ਨੇ ਵੀ ਤੁਹਾਡਾ ਕੀਰਤਨ ਆ ਰਿਹਾ ਭਾਈ ਸਾਹਿਬ ਜੀ ਹੈ ਬੱਚੇ ਬਾਹਰੋਂ ਬਾਹਰੋਂ ਸਭ ਜਗ੍ਹਾ ਤੋਂ ਪਤਾ ਲੱਗ ਜਾਂਦਾ ਵੀ ਕੀਰਤਨ ਆ ਰਿਹਾ ਅਤੇ ਜਾਂ ਫਿਰ ਇਹ ਨੌਜਵਾਨ ਬੱਚਿਆਂ ਨਾਲ ਹੁਣ ਨੇੜਤਾ ਇੰਨੀ ਹੋ ਗਈ ਵੀ ਜਿੱਥੇ ਜਾਂਦੇ ਹਾਂ ਅਤੇ ਅੱਗੇ ਅੱਗੇ ਹੋ ਕੇ ਮਿਲਦੇ ਨੇ ਪਤਾ ਲੱਗ ਜਾਂਦਾ ਵੀ ਇਹ ਸਿੱਖ ਚੈਨਲ ਦੇ ਨੌਜਵਾਨ ਬੱਚੇ ਨੇ ਫਿਰ ਇੱਥੇ ਆਏ ਪਹਿਲੀ ਜਦੋਂ ਸ਼ੁਰੂ ਕੀਤਾ ਨਾ ਡਰਬੀ ਤੋਂ ਉਸ ਦਿਨ ਆਸਾ ਦੀ ਵਾਰ ਅਸੀਂ ਲਾ ਕੇ ਗਏ ਸੀ ਤਿੰਨ ਸਾਲ ਪਹਿਲਾਂ ਹਾਂਜੀ ਆਸਾ ਦੀ ਵਾਰ ਅਸੀਂ ਲਾਈ ਸੀ ਅਤੇ ਸ਼ੁਰੂਆਤ ਮੈਨੂੰ ਲੱਗਦਾ ਸ਼ਾਇਦ ਅਸੀਂ ਕੀਤੀ ਚਾਰ ਕੁ ਸਾਲ ਪਹਿਲਾਂ ਤਿੰਨ ਸਾਲ ਜਾਂ ਚਾਰ ਸਾਲ ਉਦੋਂ ਮੈਂ ਇੱਧਰ ਨਹੀਂ ਸੀ ਆਇਆ ਪਰ ਇਹਨਾਂ ਦੀ ਤੁਹਾਡੀ ਕਵਰੀ ਜਿਹੜੀ ਹੈ ਨਾ ਤੁਹਾਡਾ ਜਿਹੜੀ ਕਵਰੇਜ ਹੈ ਬਹੁਤ ਤਕੜਾ ਜਿਹੜੇ ਪ੍ਰੋਗਰਾਮ ਤੁਸੀਂ ਦੇਖ ਰਹੇ ਮੈਂ ਤਕਰੀਬਨ ਹਫ਼ਤਾ ਹੋ ਗਿਆ ਇੱਥੇ ਵੇਖਦੇ ਹਾਂ ਬੜੇ ਬੜੇ ਸੋਹਣੇ ਪ੍ਰੋਗਰਾਮ ਨੇ ਸਮਾਗਮ ਨੇ ਸਿੱਖੀ ਨਾਲ ਜੋੜਦੇ ਪਏ ਹੋ ਇਹੀ ਚਾਹੀਦਾ ਹੋਰ ਕੀ ਚਾਹੀਦਾ ਅਤੇ ਗੁਰਬਾਣੀ ਨਾਲ ਬੱਚੇ ਜੁੜੇ ਨੇ ਬੜੇ ਬੜੇ ਸੋਹਣੇ ਤੁਹਾਡੇ ਜਿਹੜੇ ਨੇ ਪ੍ਰੋਗਰਾਮ ਆ ਰਹੇ ਨੇ ਜਿਹੜੇ ਤੁਸੀਂ ਅੱਗੇ ਲੈ ਕੇ ਆ ਰਹੇ ਹੋ ਹੁਣ ਪਿੱਛੇ ਬੱਚਿਆਂ ਦਾ ਮੁਕਾਬਲਾ ਵਿਖਾ ਰਹੇ ਸੀ ਉਹ ਜੁਡੋ ਕਰਾਟੇ ਦਾ ਬੋਕਸਿੰਗ ਦਾ ਅਤੇ ਗਤਕੇ ਦਾ ਇਹ ਬੜਾ ਸੋਹਣੇ ਪ੍ਰੋਗਰਾਮ ਤੁਹਾਡੇ ਆਉਂਦੇ ਨੇ ਹੁਣ ਵੀ ਮੇਰੇ ਨਾਲ ਬੰਬੇ ਦੇ ਟੂਰ ਵਿੱਚ ਤਕਰੀਬਨ 5 ਦਿਨ ਮੇਰੇ ਨਾਲ ਹੀ ਰਹੇ ਨੇ
ਸਿੱਖ ਚੈਨਲ ਦੇ ਨੌਜਵਾਨ ਬੱਚੇ ਤੇ ਸੰਗਰਨ ਵਾਲੇ ਪ੍ਰਚਾਰ ਕਰਨ ਵਾਲੇ, ਅਸੀਂ ਤਾਂ ਰਾਗੀ ਸਿੰਘ ਹਾਂ, ਕੀਰਤਨੀਆ ਸਿੰਘ ਹਾਂ, ਪ੍ਰਚਾਰਕ ਹਾਂ, ਪਰ ਸਾਡੀ ਵੀ ਆਵਾਜ਼ ਤੁਹਾਡੇ ਤੱਕ ਤਦ ਪਹੁੰਚੇਗੀ ਜੇ ਚੰਗੇ ਟੀਵੀ ਚੈਨਲ ਵਾਲੇ ਸਾਡੀ ਸਪੋਰਟ ਕਰਨ, ਤੁਹਾਡੀ ਸਪੋਰਟ ਕਰਨ। ਕਿ ਇਹ ਦੇਖੋ ਇੱਕ ਦੂਜੇ ਦੇ ਨਾਲ ਜਦੋਂ ਇਸ ਤਰ੍ਹਾਂ ਕੜੀ ਨਾਲ ਕੜੀ ਵੱਜਦੀ ਹੈ, ਉਦੋਂ ਇੱਕ ਸੰਗਲ ਬਣ ਜਾਂਦਾ, ਅਤੇ ਸੰਗਲੀ ਵੱਜਦੀ ਅਤੇ ਬਹੁਤ ਮਜ਼ਬੂਤ ਹੋ ਜਾਂਦੀ, ਟੁੱਟਦੀ ਨਹੀਂ। ਇਹ ਫਿਰ ਤੁਹਾਡਾ ਸਾਰਿਆਂ ਦਾ ਸਹਿਯੋਗ ਹੋਵੇ ਅਤੇ ਇਹ ਦਿਨ ਬ ਦਿਨ ਵੈਸੇ ਚੜ੍ਹਦੀ ਕਲਾ 'ਚ ਹੀ ਹੈ। ਸਤਿਗੁਰੂ ਬਖਸ਼ਿਸ਼ ਕਰਨ, ਇਹੀ ਅਰਦਾਸ ਹੈ ਸੱਚੇ ਪਾਤਸ਼ਾਹ ਕਿ ਸਿੱਖ ਚੈਨਲ ਦੇ ਨੌਜਵਾਨ ਵੀਰਾਂ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਾਧ ਸੰਗਤ ਦੇ ਲਈ ਵੀ ਅਰਦਾਸ ਇਹੀ ਹੈ, ਕਿਉਂਕਿ ਮੈਂ ਕਈ ਵਾਰੀ ਦਰਬਾਰ ਸਾਹਿਬ ਜਾਂਦਾ ਅਤੇ ਸੰਗਤਾਂ ਬੜੀ ਬੜੀ ਦੂਰ ਅਸੀਂ ਪ੍ਰੋਗਰਾਮ ਕਰਨ ਜਾਂਦੇ ਹਾਂ, ਉਹ ਕਹਿੰਦੇ ਵੀਰ ਜੀ ਅਸੀਂ ਤਾਂ ਬੜੇ ਦੂਰ ਬੈਠੇ ਹਾਂ, ਤੁਸੀਂ ਨੇੜੇ ਹੋ। ਮੈਂ ਕਿਹਾ ਨਹੀਂ, ਤੁਹਾਡੀ ਹਾਜ਼ਰੀ ਤਾਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਾ ਦਿੱਤੀ ਹਰ ਰੋਜ਼, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਹਾ, ਉਹਦੀ ਰੱਛਿਆ। ਠੀਕ ਹੈ ਜੀ, ਭਾਈ ਸਾਹਿਬ ਜੀ, ਭਾਈ ਇੰਦਰਜੀਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜਾ ਕਿ ਪ੍ਰੋਗਰਾਮ ਆਪਾਂ ਨਵਾਂ ਸ਼ੁਰੂ ਕੀਤਾ ਹੈ, ਭਲੋ ਭਲੋ ਰੋਏ ਕੀਰਤਨੀਆਂ ਪਹਿਲਾ ਐਪੀਸੋਡ, ਇਹ ਸੰਗਤਾਂ ਨੂੰ ਸੁਣ ਕੇ ਤਾਂ ਹੈਰਾਨੀ ਹੋਣੀ ਹੈ, ਮੈਨੂੰ ਆਪ ਹੈਰਾਨੀ, ਮੈਨੂੰ ਨਹੀਂ ਪਤਾ ਸੀ ਕਿ ਭਾਈ ਸਾਹਿਬ, ਭਾਈ ਜਸਵਿੰਦਰ ਸਿੰਘ ਜੀ ਤੁਹਾਡੇ ਭਰਾਤਾ ਨੇ। ਹਾਲਾਂਕਿ ਉਹਨਾਂ ਨੂੰ ਅਸੀਂ ਸਟੂਡੀਓ ਵਿੱਚ ਇੰਟਰਵਿਊ ਲਈ ਗਾਹੇ ਵਗਾਹੇ ਮਿਲਦੇ ਨੇ, ਅਤੇ ਤੁਸੀਂ ਆਪਣੀ ਜੀਵਨੀ ਵੀ ਦੱਸੀ, ਕਿਸ ਤਰ੍ਹਾਂ ਸਟਰਗਲ ਦੇ ਵਿੱਚ ਪਹੁੰਚ ਕੇ ਬਿਜਲੀ ਲੰਘ ਕੇ ਇੱਥੇ ਪਹੁੰਚੇ ਹੋ। ਇਹੀ ਸਾਡਾ ਮਕਸਦ ਹੈ ਕਿ ਸੰਗਤਾਂ ਨੂੰ ਪਤਾ ਲੱਗੇ ਕਿ ਜਿਹੜੇ ਕੀਰਤਨ ਕਰਦੇ ਨੇ ਇਹ ਕਿਹੜੀਆਂ ਕਠਿਨਾਈਆਂ ਵਿੱਚੋਂ, ਕਿਹੜੀਆਂ ਘਾਲਣਾਂ ਘਾਲ ਕੇ ਇਸ ਸਟੇਜ 'ਤੇ ਪਹੁੰਚੇ ਨੇ, ਤਾਂ ਕਿ ਤੁਹਾਨੂੰ ਯੋਗਤਾ, ਤੁਹਾਨੂੰ ਬਣਦਾ ਸਤਿਕਾਰ ਮਿਲ ਸਕੇ, ਜਿਹੜਾ ਸਤਿਕਾਰ ਗੁਰੂ ਦੇ ਕੀਰਤੀ ਨੂੰ ਦੇਣਾ ਚਾਹੀਦਾ ਹੈ। ਅਤੇ ਇਹ ਤੁਹਾਡੇ ਸਾਰੇ ਜਥੇ ਦਾ ਧੰਨਵਾਦ, ਕਿਉਂਕਿ ਤੁਸੀਂ ਇੱਥੇ ਆਏ ਹੋ ਇੰਗਲੈਂਡ ਦੇ ਵਿੱਚ। ਅਤੇ ਹੁਣ ਆਪਾਂ ਭਾਈ ਸਾਹਿਬ ਜੀ ਤੋਂ, ਭਾਈ ਸਾਹਿਬ ਜੀ ਕਿਉਂਕਿ ਪ੍ਰੋਫੈਸਰ ਤਾਰਾ ਸਿੰਘ ਤੋਂ ਸਿੱਖੇ ਹੋਏ ਨੇ ਅਤੇ ਵਿਦਵਾਨ ਸੱਜਣ ਨੇ, ਇਹਨਾਂ ਤੋਂ ਆਪਾਂ ਥੋੜ੍ਹਾ ਜਿਹਾ ਕੀਰਤਨ ਦਾ ਨਮੂਨਾ ਜਿਹੜਾ ਭਾਈ ਸਾਹਿਬ ਜੀ ਕਰਦੇ ਨੇ ਉਹ ਆਪਾਂ ਸੁਣਾਂਗੇ। ਅਤੇ ਇੱਥੇ ਫਤਿਹ ਬੁਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
राजनीति च नहीं आना चाहिए। सरबजीत सिंह रंगेला दुर्ग वाले उन्हों का मैं बहुत आदर करता जी, मैं सीखा तो कुछ नहीं उन्होंने को, पर एक मेरे गुरु ने उन्होंने मेरे ते मतलब निगाह बहुत सवाली है।